दिस प्रोग्राम इज प्रेजेंटेड बाय एक्सपर्ट डिशवॉश बार जले मसालिया ते हल्दी दे दाग दा स्पेशलिस्ट। की हाल चाल है जी, मैं हाँ परमीत कौर वालिया। MH1 देख रहे सारे दर्शकों का बहुत बहुत स्वागत है साढ़े इस प्रोग्राम दे विच जिसका नाम है शौकीनी शेफ प्रेजेंटेड बाय एक्सपर्ट डिशवॉश बार। तो जी अज ना शौकीनी शेफ वाली कोई गल बन नहीं रही है, मैनू लग रही है बहुत तेज भुख, करते हैं कुछ ऑर्डर। ठीक है जी, वेखते हैं अज की कुछ खास है मेन्यू दे विच। ए तो नहीं खाना, ए भी नहीं खाना, एदा भी मन नहीं। फोन वज गया। हेलो, की सच्ची दस वो साडे शहर दे विच है? खा मेरी कसम तू झूठ बोल रही है। ना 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 ना, मैं बिल्कुल रेडी हाँ, मेरी टीम बिल्कुल रेडी है। अरे तू टेंशन ना ले, साडे व्यूअर्स भी रेडी ने। तू कट कट, मैं हुणे आई। उप्स, सॉरी, एक ना इंपॉर्टेंट कॉल आ गई सी, मैं फोन च बिजी हो गई सी। तो तुहानू पता है इन्नी इंपॉर्टेंट कॉल ना जिनी मेरे लिए इंपॉर्टेंट है ना उन्नी तुहाडे लिए भी इंपॉर्टेंट है, आई एम वेरी श्योर। तो मैनू पता चला है साडे शहर दे विच एक सैलीब्रिटी आ रही है। सैलीब्रिटी इन्नी सोहनी ते इन्नी प्यारी है ना, तुसी करोगे गैस? कौन है वो सैलीब्रिटी, करके वेखो। चलो मैं थोड़ा टाइम लेंदी हूँ, तुसी करोगे गैस या मेरे नाल चलोगे? तो इस तरह कर दिया, मेरे नाल तुसी चलो। बैठे क्यों हो? चलो चलो मेरे नाल चलो, असी उन्हां दे नाल मिल के आंदे आ। चलो शौकीनी शेफ प्रेजेंटेड बाय एक्सपर्ट डिशवॉश बार जले हुए मसाले ते हल्दी दे दाग दा स्पेशलिस्ट है। तो सुनंदा इत्थे किवें आना होया? या इट्स मोर लाइक माय सेकंड होम। मैं जदों भी रिलैक्स करना हुंदा, जदों भी इत्थे आउंदी आ तां मैं इत्थे जरूर आउंदी आ। सुनंदा इन्नी क्यूटनेस दा राज की है? मतलब क्यूटनेस दा राज है मेरे नूं जो मेरे मम्मा तो मिले एक्चुअली। या मेरे मम्मा बड़े क्यूट ने, उन्होंने स्किन बहुत सोहनी। मैंने अक्सर लोग जिवें पुछदे हुंदे आ ना वी इदां किवें, ते फिर उन्हां नूं मैं दसदी हुंदी कि मैनूं मम्मा तो मिले आ। सुनंदा मैं सच्ची गल दसां, जे मैं मुंडा हुंदी ना अज मैं इंटरव्यू नहीं लैणा सी। मैं सच्ची दर्शकां मैं तुहानूं दस दें इक चीज़ कि अज मैं मुंडा हुंदी ते मैं इंटरव्यू ते नहीं लैणा सी, मैं डेट ते सीधा जांदी। आई एम सॉरी सुनंदा। मैं तुहाडी इंस्टाग्राम स्टोरीज भी बहुत फॉलो करदी हां ते अजकल केक शेक बहुत बेकिंग चल रही है अजकल, किवें आइडिया आ रहा है? मतलब मैनू शौक है। ओके, या पहला नहीं सी, आई डोंट नो मैनू एक कदों शौक मतलब आ गया मेरे विच हौली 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 हौली। जिदा पहला तो मैं घर दे विच, मैं जिवें सब तो छोटी हाँ, पहला मैनू कोई किसे काम दा कोई शौक नहीं सी, मैं कुछ भी खुद नहीं करती सी। बट हुण जिदा अज मैं कुछ खाणा हुंदा तो मेरा लेजीनेस जिहड़ा है ना मे बी कम करके वह खत्म हो गया। यू नो मैनू हुंदा कि जे मैं कुछ खाणा तो मैं आप ही उठ के आप ही अपने लिए बना लैनी हाँ, मैनू किसी की वेट करन दी जरूरत नहीं हुंदी। ते केक जिहड़े बन रहे अजकल जां जो कुछ भी बन रहा वो थोड़ा यू नो छोटा ब्रदर है नाल, ते असीं दोनों मिल के फिर कुछ ना कुछ बनाने रहने। ते ऐ कुकिंग दा क्रेज मतलब बचपन तो ही सी या मम्मा ने बड़े होके सिखाया, मतलब की है, मतलब ऐ क्रेज कित्थों वध्या? मैनू कुछ भी शौक नहीं सी, मतलब मैं किचन च कभी वड़ी ही नहीं सी, मैनू कुछ नहीं सी पता। अच्छा। या मैनू ना मतलब मेरे पापा भी थोड़े इदां सीगे कि इन्ने की करना है, सारी उम्र काम ही कर दियां कुड़ियां यू नो, ते कभी उन्होंने भी करन नहीं दिता। बट ये अपने आप ही यू नो मे बी ग्रो अप हो रहे हैं, सो कुड़ियां दे शौक जिहड़े बेसिक शौक हुंदे ने। अरे मतलब ऐ फ्लॉलेस स्किन दा जे मैं कह सकदी हां एक सीक्रेट जे ए हेल्दी कुकिंग है या फिर केक दा राज है? ए हेल्दी कुकिंग है। या ओके, तो सुनंदा फिर अज की कुछ असी प्रिपेयर करांगे, की कुछ तुसी खिलाओगे सानूं? मैं तुहानूं खिलाऊंगी पनीर कसूरी मेथी। पनीर कसूरी मेथी, ओके या सुनंदा। ते गल नूं अगे वधांदे आ, ते गल करदे आ तुहाडे गाणियां दी। मतलब पटाका कहे जांदा है कि भाई पटाका है सुनंदा, ते सुनंदा एक गाना हो जाए बुलट तां रखी है पटाके बोण नूं। श्योर। गुड़ती च मिली ठाठ बाठ उसनू, कारां जिप्पा दी नी कोई काट उसनू। गुड़ती च मिली ठाठ बाठ उसनू, कारां जिप्पा दी नी कोई काट उसनू। ਭੁੱਲ ਗਿਆ ਮਤਲਬ ਆਈ ਰਾਤ ਚੇਤੇ ਕਿਤੇ ਪੱਟੂ ਲੈ ਕੇ ਆਉਂਦਾ ਸ਼ੌਂਕ ਨਾਲ, ਹਾ
ਹੈਗਾ ਕਾਲਜ ਲਿਆਉਣ ਨੂੰ ਘੁੰਮਣ ਕਮਾਉਣ ਨੂੰ ਤੇ ਥਾਰ ਰੱਖੀਏ ਬੁਲਟ ਤੇ ਰੱਖੀਏ ਪਟਾਕੇ ਪਾਉਣ ਨੂੰ ਪਟਾਕੇ ਪਾਉਣ ਨੂੰ ਕਹਿੰਦਾ ਘੁੰਮਣ ਕਮਾਉਣ ਨੂੰ ਤੇ ਥਾਰ ਰੱਖੀਏ ਨੀ ਉਹਨੇ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ ਵੈਰੀ ਨਾਈਸ ਸੁਣਦਾ ਵੈਰੀ ਨਾਈਸ ਵੈਰੀ ਬਿਊਟੀਫੁਲ ਮਤਲਬ ਪਤਾ ਹੈ ਇਹ ਗਾਣਾ ਸੁਣਦੇ ਆ ਨਾ ਮਤਲਬ ਐਨਰਜੀ ਆ ਜਾਂਦੀ ਹੈ ਤੇ ਅੱਜ ਕੱਲ੍ਹ ਸੈਂਡਲ ਵੀ ਤੁਹਾਡਾ ਬਹੁਤ ਫੇਮਸ ਹੋ ਗਿਆ ਤੇ ਤੁਸੀਂ ਸੈਂਡਲ ਵੀ ਅੱਜ ਪਾ ਕੇ ਆਏ ਹੋ ਲੱਕੀਲੀ ਤੇ ਠੀਕ ਹੈ ਗੱਲ ਅੱਗੇ ਕਰਦੇ ਹਾਂ ਤੇ ਸੁਨੰਦਾ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਜਿਵੇਂ ਵੀ ਅਸੀਂ ਬੈਡ ਹੈਲਥ ਹੈਬਿਟਸ ਹੋ ਗਈਆਂ ਨਾ ਸਾਡੀਆਂ ਤੇ ਬਹੁਤ ਸਾਰੇ ਅਸੀਂ ਕੇਕ ਵੀ ਖਾ ਲੈਂਦੇ ਹਾਂ ਰਾਈਟ ਨੂੰ ਕਰਦੇ ਹਾਂ ਤੇ ਤੁਸੀਂ ਆਪਣੀ ਡਾਇਟ ਵਾਸਤੇ ਕੀ ਕੁਛ ਕਰਦੇ ਹੋ ਮਤਲਬ ਤੁਸੀਂ ਵਰਕਆਊਟ ਕਰਦੇ ਹੋ ਜਿਮ ਜਾਂਦੇ ਹੋ ਤੇ ਉਸ ਤੋਂ ਬਾਅਦ ਹੁੰਦਾ ਨਾ ਕਿ ਕਰੇਵਿੰਗਸ ਵੀ ਆ ਜਾਂਦੀਆਂ ਤੇ ਇਹ ਸਾਰਾ ਕੁਛ ਕਿਵੇਂ ਮੈਨੇਜ ਕਰਦੇ ਹੋ ਔਖਾ ਹੈ ਮੈਨੇਜ ਕਰਨਾ ਬਹੁਤ ਬਿਕੋਜ਼ ਜਦੋਂ ਤੁਸੀਂ ਫੈਮਿਲੀ ਨਾਲ ਰਹਿ ਰਹੇ ਹੁੰਦੇ ਹੋ ਰਾਈਟ ਤੇ ਲਾਈਕ ਮੈਨੂੰ ਹੁੰਦਾ ਕਿ ਜ਼ਿਆਦਾ ਕੁਛ ਨਹੀਂ ਮੈਂ ਜ਼ਿਆਦਾ ਮਤਲਬ ਇੰਨਾ ਨਹੀਂ ਕਰਦੀ ਡਾਇਟ ਦੇ ਵਿੱਚ ਬਟ ਮੈਨੂੰ ਹੁੰਦਾ ਕਿ ਤੁਸੀਂ ਰਾਤ ਦਾ ਖਾਣਾ ਸਕਿਪ ਕਰ ਦਿਓ ਰਾਈਟ ਰਾਤ ਨੂੰ ਨਾ ਖਾਓ ਅਤੇ ਜਿਹੜਾ ਦਿਨ 'ਚ ਵੀ ਖਾ ਰਹੇ ਹੋ ਪੋਰਸ਼ਨ ਥੋੜ੍ਹਾ ਘਟਾ ਦਿਓ ਖਾਣ ਦਾ ਯੂਨੋ ਬਟ ਜਦੋਂ ਤੁਸੀਂ ਫੈਮਿਲੀ 'ਚ ਰਹਿ ਰਹੇ ਹੋ ਤਾਂ ਕੀ ਹੁੰਦਾ ਮੇਰੀ ਥੋੜ੍ਹੀ ਆਦਤ ਆ ਕਿ ਜਿਵੇਂ ਕੋਈ ਲੰਚ ਟਾਈਮ ਆ ਜਦੋਂ ਜਾਂ ਬ੍ਰੇਕਫਾਸਟ ਟਾਈਮ ਆ ਡਿਨਰ ਟਾਈਮ ਆ ਤਾਂ ਮੈਨੂੰ ਹੁੰਦਾ ਕਿ ਸਾਰੀ ਫੈਮਿਲੀ ਅਸੀਂ ਇਕੱਠੇ ਬੈਠੀਏ ਅਤੇ ਖਾਈਏ ਫਿਰ ਜਦੋਂ ਸਾਰੀ ਫੈਮਿਲੀ ਦੇ ਨਾਲ ਖਾ ਰਹੇ ਉਹਨੇ ਪਤਾ ਨਹੀਂ ਵੱਧ ਹੀ ਖਾਧਾ ਜਾਂਦਾ ਯੂ ਨੋ ਸੋ ਇਹ ਹੁੰਦਾ ਕਿ ਲਾਈਕ ਥੋੜ੍ਹਾ ਜਿਹਾ ਆਪਣਾ ਖਿਆਲ ਰੱਖਣਾ ਚਾਹੀਦਾ ਬਿਕੋਜ਼ ਮੈਨੂੰ ਮੇਰੇ ਨਾਲ ਬਹੁਤ ਹੁੰਦਾ ਮੈਂ ਬਹੁਤ ਜਲਦੀ ਵੇਟ ਜਿਹੜਾ ਪੁੱਟ ਔਨ ਕਰ ਲੈਂਦੀ ਹਾਂ ਬਟ ਬਹੁਤ ਜਲਦੀ ਲੂਜ਼ ਵੀ ਮਤਲਬ ਮੇਰਾ ਹੋ ਜਾਂਦਾ ਬਟ ਯਾ ਡਾਇਟ ਦਾ ਧਿਆਨ ਤਾਂ ਰੱਖਣਾ ਚਾਹੀਦਾ ਯਾ ਬਿਲਕੁਲ ਰੱਖਣਾ ਚਾਹੀਦਾ ਪਰ ਸੁਨੰਦਾ ਜਦ ਘਰ ਹੁੰਦੀ ਹੈ ਮਤਲਬ ਜਦ ਸੁਨੰਦਾ ਕੁਛ ਨਹੀਂ ਕਰ ਰਹੀ ਹੁੰਦੀ ਬਿਲਕੁਲ ਫ੍ਰੀ ਹੁੰਦੀ ਹੈ ਪਜਾਮਾਸ ਦੇ ਅੰਦਰ ਹੁੰਦੀ ਹੈ ਤੇ ਸੁਨੰਦਾ ਕੀ ਕੁਛ ਕਰਦੀ ਹੈ ਮੈਂ ਕਿਚਨ 'ਚ ਹੀ ਹੁੰਦੀ ਹਾਂ ਆਲਵੇਜ਼ ਮਤਲਬ ਮੈਨੂੰ ਬਹੁਤ ਸ਼ੌਂਕ ਹੈ ਮੈਨੂੰ ਬਣਾ ਕੇ ਖਵਾਉਣ ਦਾ ਜ਼ਿਆਦਾ ਸ਼ੌਂਕ ਹੈ ਮੈਂ ਆਪਦੀਆਂ ਚੀਜ਼ਾਂ ਘੱਟ ਹੀ ਖਾਂਦੀ ਹਾਂ ਮੈਨੂੰ ਇਸ ਲਈ ਰਿਵਿਊਜ਼ ਵੀ ਨਹੀਂ ਪਤਾ ਹੁੰਦੇ ਵੀ ਕਿਵੇਂ ਦੀ ਚੀਜ਼ ਬਣਦੀ ਆ ਬਟ ਮੈਨੂੰ ਜ਼ਿਆਦਾ ਸ਼ੌਂਕ ਹੈ ਮੈਂ ਕੁਛ ਨਾ ਕੁਛ ਨਵਾਂ ਟਰਾਈ ਕਰਾਂ ਕੁਛ ਬਣਾਵਾਂ ਅਤੇ ਮੈਂ ਖਿਲਾਵਾਂ ਸਾਰਿਆਂ ਨੂੰ ਅਤੇ ਮਤਲਬ ਉਹੀ ਮੈਂ ਪੁੱਛਣਾ ਚਾਹੁੰਦੀ ਕਿ ਕੁਛ ਤੁਸੀਂ ਕਰਦੇ ਹੋ ਮਤਲਬ ਸਵੇਰੇ ਦਾ ਬ੍ਰੇਕਫਾਸਟ ਕੁਛ ਪਰਟੀਕੁਲਰ ਹੁੰਦਾ ਲੰਚ ਕੀ ਕਰਦੇ ਹੋ ਅਤੇ ਡਿਨਰ 'ਚ ਕੀ ਕਰਦੇ ਹੋ ਜਾਂ ਈਵਨਿੰਗ 'ਚ ਵੀ ਕੁਛ ਛੋਟਾ ਮੋਟਾ ਜਿਹਾ ਸਨੈਕ ਹੋ ਗਿਆ ਮਤਲਬ ਯਾ ਮੈਂ ਹੁਣ ਨਵੇਂ ਨਵੇਂ ਪੈਨਕੇਕਸ ਬਣਾਉਣੇ ਸਿੱਖਿਆ ਵਾਫਲ ਬਣਾਉਣਾ ਸਿੱਖਿਆ ਹੈ ਰਾਈਟ ਕੇਕ ਬਣਾਉਣਾ ਸਿੱਖਿਆ ਹੈ ਮਿੱਠੀਆਂ ਚੀਜ਼ਾਂ ਨੇ ਐਂਡ ਸਨੈਕਸ ਦੇ ਵਿੱਚ ਪਕੌੜੇ ਤਾਂ ਹੁੰਦੇ ਹੀ ਹੈ ਜਿੱਦਾਂ ਰਾਈਟ ਅਤੇ ਪੋਹਾ ਮੈਨੂੰ ਬਹੁਤ ਵਧੀਆ ਬਣਾਉਣਾ ਆਉਂਦਾ ਔਰ ਚਟਨੀ ਦੇ ਚਟਨੀ ਮੈਨੂੰ ਬੜੇ ਤਰ੍ਹਾਂ ਦੀ ਬਣਾਉਣੀ ਆਉਂਦੀ ਹੈ ਬਹੁਤ ਫਲੇਵਰਸ ਵਾਲੀ ਚਟਨੀ ਮੈਨੂੰ ਬਣਾਉਣੀ ਆਉਂਦੀ ਹੈ ਕਿਉਂਕਿ ਮੈਂ ਖੁਦ ਖੱਟੇ ਮਿੱਠੇ ਦੀ ਬਹੁਤ ਜ਼ਿਆਦਾ ਸ਼ੌਕੀਨ ਹਾਂ ਮੈਂ ਬਹੁਤ ਖੱਟਾ ਮਿੱਠੀਆਂ ਚੀਜ਼ਾਂ ਬਹੁਤ ਖਾਂਦੀ ਹਾਂ ਮਤਲਬ ਅੱਜ ਇਹ ਸ਼ੋਰ ਹੋ ਗਿਆ ਕਿ ਸਾਨੂੰ ਮਜ਼ਾ ਬੜਾ ਆਉਣ ਵਾਲਾ ਪਨੀਰ ਕਸੂਰੀ ਮੇਥੀ ਚਲੋ ਫਿਰ ਸੁਨੰਦਾ ਅਸੀਂ ਚੱਲਦੇ ਹਾਂ ਕਿਚਨ ਵੱਲ ਤੇ ਮੈਂ ਕਿਚਨ ਵੀ ਤੁਹਾਡੀ ਐਕਸਪਲੋਰ ਕਰਨੀ ਐਕਚੁਅਲੀ ਮੈਂ ਖੁਦ ਬਹੁਤ ਵੱਡੀ ਫੂਡੀ ਹਾਂ ਮੈਨੂੰ ਖਾਣ ਦਾ ਬਹੁਤ ਸ਼ੌਕ ਹੈ ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਮਿਲ ਕੇ ਚੱਲਦੇ ਹਾਂ ਪ੍ਰਿਪੇਅਰ ਕਰਦੇ ਹਾਂ ਮੈਂ ਤੁਹਾਡੀ ਹੈਲਪ ਵੀ ਕਰ ਸਕਦੀ ਹਾਂ ਮਤਲਬ ਇਹੋ ਜੀ ਕੋਈ ਗੱਲ ਨਹੀਂ ਹੈ ਓਕੇ ਮੈਂ ਵੇਟ ਨਹੀਂ ਕਰ ਸਕਦੀ ਮੈਨੂੰ ਬਹੁਤ ਭੁੱਖ ਲੱਗ ਰਹੀ ਹੈ ਲੈਟਸ ਗੋ ਲੈਟਸ ਗੋ ਲੈਟਸ ਗੋ ਯਾ ਸੁਨੰਦਾ ਸ਼ੁਰੂ ਕਰੀਏ ਬਿਲਕੁਲ ਸਭ ਤੋਂ ਪਹਿਲੀ ਚੀਜ਼ ਕੀ ਸਭ ਤੋਂ ਪਹਿਲੀ ਚੀਜ਼ ਜਿੱਦਾਂ ਕਿ ਸਾਰੇ ਗ੍ਰਹਿਣੀਆਂ ਨੂੰ ਪਤਾ ਹੈ ਕਿ ਪਿਆਜ਼ ਬਿਨਾਂ ਨਹੀਂ ਸਰਦਾ ਪਿਆਜ਼ ਅਤੇ ਪਿਆਰ ਵਟ ਅ ਕੰਬੀਨੇਸ਼ਨ ਇਹਦੇ ਬਿਨਾਂ ਨਹੀਂ ਸਰਦਾ ਸਭ ਤੋਂ ਪਹਿਲਾਂ ਲਵਾਂਗੇ ਪਿਆਜ਼ ਓ ਵਾਓ ਵਟ ਅ ਨਾਈਸ ਹੁਣ ਇਹਨੂੰ ਮੈਨੂੰ ਮੈਂ ਕਰਾਂਗੀ ਇਹੋ ਜਿਹਾ ਬਹੁਤ ਕੁਛ ਸੋ ਇਹਨੂੰ ਸਭ ਤੋਂ ਪਹਿਲੇ ਅਸੀਂ ਛਿੱਲਾਂਗੇ ਚਾਕੂ ਮੇਰੇ ਕੋਲ ਇਹ ਵੀ ਹੈ ਬਟ ਮੈਂ ਸਿਰਫ ਤੁਹਾਨੂੰ ਦਿਖਾਉਣ ਲਈ ਰੱਖਿਆ ਹੋਇਆ ਸੁਣਦਾ ਮੇਰੇ ਕੋਲ ਵੀ ਚਾਕੂ ਹੈ ਮੈਂ ਵੀ ਕੁਛ ਕੰਮ ਕਰਾਂ ਤੁਸੀਂ ਇਹ ਲਓ ਨਾ ਤੁਸੀਂ ਇਹ ਲਓ ਕਿਉਂਕਿ ਇਹ ਮੈਂ ਸਿਰਫ ਦਿਖਾਉਣ ਲਈ ਰੱਖਿਆ ਹੋਇਆ ਕਿ ਮੇਰੇ ਕੋਲ ਇਹ ਚਾਕੂ ਵੀ ਹੈ ਪਰ ਮੈਂ ਯੂਜ਼ ਇਹ ਵਾਲਾ ਕਰਾਂਗੀ ਓਕੇ ਠੀਕ ਹੁਣ ਅਸੀਂ ਇਹਨੂੰ ਛਿੱਲਾਂਗੇ ਓਕੇ ਲਾਈਕ ਦਿਸ ਵਾਹਿਗੁਰੂ ਜੀ ਅੱਜ ਲਾਜ ਰੱਖਿਓ ਸਾਰੇ ਨੂੰ ਥੋੜ੍ਹਾ ਜਿਹਾ ਮਸਾਲੇ ਦੇ ਵਿੱਚ ਇਹਨੂੰ ਥੋੜ੍ਹਾ ਕੜਾਹੀ ਵਿੱਚ ਪਾ ਕੇ ਭੁੰਨ ਕੇ ਇਹਨੂੰ ਸਭ ਨੂੰ ਅਸੀਂ ਗ੍ਰਾਈਂਡ ਕਰਨਾ ਹੈ ਸੋ ਇਹਦੇ ਲਈ ਸਾਨੂੰ ਫੋਰ ਨਾਈਸ ਥਿਕ ਗ੍ਰੇਵੀ ਰਾਈਟ ਯਾ ਅਸੀਂ ਇਹਦੀ ਗ੍ਰੇਵੀ ਬਣਾਉਣੀ ਆ ਸੋ ਇਸ ਕਰਕੇ ਸਾਨੂੰ ਇੰਨਾ ਇੰਨਾ ਬਹੁਤ ਹੈ ਹੁਣ ਅਸੀਂ ਲਵਾਂਗੇ ਲਾਲ ਲਾਲ
ਮੇਰੀਆਂ ਗੱਲਾਂ ਜਿੱਦਾਂ ਟਮਾਟਰ ਅੱਛਾ ਟਮਾਟਰ ਦੇ ਫਾਇਦੇ ਵੀ ਬਹੁਤ ਨੇ ਨਾ ਖੂਨ ਸਾਫ਼ ਕਰਦਾ ਹੈ ਬਲੱਡ ਪਿਊਰੀਫਿਕੇਸ਼ਨ ਜਿਹੜਾ ਮੈਨੂੰ ਫਾਇਦਾ ਪਤਾ ਹੈ ਨਾ ਟਮਾਟਰ ਦਾ ਮੈਨੂੰ ਇਹ ਫਾਇਦਾ ਪਤਾ ਵੀ ਜਦੋਂ ਵੀ ਮੈਂ ਸ਼ੂਟ ਵਗੈਰਾ ਕਰਕੇ ਆਉਂਦੀ ਹਾਂ ਮੈਂ ਇਹਨੂੰ ਅਤੇ ਸ਼ਹਿਦ ਨੂੰ ਮਿਕਸ ਕਰਕੇ ਆਪਦੇ ਸਾਰੇ ਚਿਹਰੇ 'ਤੇ ਲਗਾਉਂਦੀ ਹਾਂ ਸਾਰੀ ਟੈਨ ਜਿਹੜੀ ਹੈ ਰਿਮੂਵ ਹੋ ਜਾਂਦੀ ਆ ਅਤੇ ਸੁਨੰਦਾ ਨੇ MH1 'ਤੇ ਇਹ ਖੁਲਾਸਾ ਕੀਤਾ ਹੈ ਕਿ ਸੁਨੰਦਾ ਆਪਣੀ ਗਲੋਇੰਗ ਸਕਿਨ ਦੀ ਸੀਕਰੇਟ ਸੁਨੰਦਾ ਸ਼ੇਅਰ ਕਰਦੀ ਤੁਸੀਂ ਆਪਣੀ ਟਮਾਟਰ ਅਤੇ ਹਨੀ ਦਾ ਪੇਸਟ ਸੁਨੰਦਾ ਰਾਈਟ ਇਹਦੇ ਨਾਲ ਤੁਹਾਡੀ ਜਿੰਨੀ ਵੀ ਟੈਨ ਹੁੰਦੀ ਹੈ ਸਾਰੀ ਰਿਮੂਵ ਹੋ ਜਾਂਦੀ ਹੈ ਬਿਕਾਜ਼ ਮੈਂ ਸੈਲੋਨ ਬਾਅਦ ਘੱਟ ਜਾਂਦੀ ਹਾਂ ਮੈਂ ਮਤਲਬ ਜਿੱਦਾਂ ਕੁੜੀਆਂ ਨੂੰ ਥੋੜ੍ਹਾ ਸ਼ੌਂਕ ਹੁੰਦਾ ਨਾ ਫੇਸ਼ੀਅਲ ਵਗੈਰਾ ਮੈਂ ਉਹ ਕਰਾਉਂਦੀ ਨਹੀਂ ਹੈਗੀ ਸੋ ਇਸ ਕਰਕੇ ਜਿੰਨੇ ਵੀ ਘਰੇਲੂ ਨੁਸਖੇ ਨੇ ਨਾ ਉਹ ਮੈਂ ਸਾਰੇ ਯੂਜ਼ ਕਰਦੀ ਹਾਂ ਮੈਂ ਆਪਣੀ ਆਡੀਅੰਸ ਨੂੰ ਇੱਕ ਗੱਲ ਦੱਸਦਾ ਕਿ ਸੁਨੰਦਾ ਕੁਕਿੰਗ 'ਚ ਐਕਸਪਰਟ ਹੈ ਡਾਂਸਿੰਗ 'ਚ ਐਕਸਪਰਟ ਹੈ ਸਿੰਗਿੰਗ 'ਚ ਤਾਂ ਵਰਲਡ ਬੈਸਟ ਐਕਸਪਰਟ ਹੈ ਹੀ ਅਤੇ ਹੁਣ ਕੁਕਿੰਗ 'ਚ ਵੀ ਐਕਸਪਰਟ ਹੈ ਅਤੇ ਸੁਨੰਦਾ ਸਾਡੇ ਕੋਲ ਵੀ ਨੂੰ ਨਾ ਇੱਕ ਐਕਸਪਰਟ ਹੈ ਮਤਲਬ ਸਾਡੀ ਕਿਚਨ ਦੇ ਅੰਦਰ ਓਕੇ ਜੋ ਕਿ ਐਕਸਪਰਟ ਡਿਸ਼ਵਾਸ਼ ਬਾਰ ਜੋ ਬਰਤਨਾਂ ਨੂੰ ਨਾ ਚਕਾ ਚੱਕ ਕਲੀਨ ਕਰ ਦਿੰਦਾ ਹੈ ਦੈਟਸ ਗੁੱਡ ਅਤੇ ਚਲੋ ਫਿਰ ਅੱਗੇ ਕੈਰੀ ਔਨ ਕਰਦੇ ਹਾਂ ਸੋ ਅਸੀਂ ਅਗਲਾ ਇੰਗਰੀਡੀਐਂਟ ਲੈਂਦੇ ਹਾਂ ਆਪਣਾ ਜੋ ਕਿ ਮੇਰਾ ਫੇਵਰੇਟ ਹੈ ਹਰੀ ਮਿਰਚ ਮੈਂ ਬਹੁਤ ਮਿਰਚ ਖਾਂਦੀ ਹਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਮੈਂ ਇੰਨਾ ਸਪਾਈਸੀ ਖਾਣਾ ਖਾਂਦੀ ਹਾਂ ਇੰਨਾ ਸਪਾਈਸੀ ਚਾਹੇ ਦਾਲ ਸਬਜ਼ੀ 'ਚ ਜਿੰਨੀ ਮਰਜ਼ੀ ਦਾਲ ਸਬਜ਼ੀ ਆਪਣੀ ਤਿੱਖੀ ਹੋਵੇ ਮੈਂ ਉਹਦੇ ਨਾਲ ਵੀ ਐਕਸਟਰਾ 2-3 ਜਿਹੜੀਆਂ ਹਰੀ ਮਿਰਚਾਂ 'ਤੇ ਖਾਈ ਜਾਂਦੀ ਹਾਂ ਸੋ ਡਰਾਈ ਖਾ ਸਕਦੇ ਹੋ ਡਰਾਈ ਖਾ ਸਕਦੀ ਹਾਂ ਬਟ ਵਿਦ ਰੋਟੀ ਨਾ ਨੋਟ ਲਾਈਕ ਦਿਸ ਇੱਦਾਂ ਤਾਂ ਥੋੜ੍ਹੀ ਔਖੀ ਹੋ ਜੂਗੀ ਮੈਂ ਨਹੀਂ ਖਾ ਸਕਦੀ ਇੱਦਾਂ ਮੈਂ ਕੋਈ ਟੋਰ ਨਹੀਂ ਮਾਰਨੀ ਨੋ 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 ਬਿਲਕੁਲ ਨੋ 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 ਸਾਡੀ ਸਬਜ਼ੀ ਅਧੂਰੀ ਰਹਿ ਜਾਏਗੀ ਵਰਨਾ ਆਹ ਦੇਖੋ ਸਟਾਈਲ ਦੇਖੋ ਮੇਰੇ ਕੱਟਣ ਦਾ ਯੂ ਨੋ ਜਸਟ ਸੀ ਦਿਸ ਵਾਓ ਸੁਨੰਦਾ ਦੇਖੋ ਸਿੱਖੋ ਕੁਛ ਮੇਰੀ ਮੰਮੀ ਨੇ ਵੇਖ ਲਿਆ ਨਾ ਮੈਨੂੰ ਗਾਲੀਆਂ ਦੇਣਗੀ ਕਿ ਮੈਂ ਕਿਹਾ ਦੇਖੋ ਸਹੀ ਜਰਾ ਵਾਓ ਸੁਨੰਦਾ ਵੈਰੀ ਗੁੱਡ ਸੋ ਅੱਗੇ ਆਵਾਂਗੇ ਅਸੀਂ ਜ਼ਿਆਦਾ ਵਕਤ ਨਾ ਲੈਂਦੇ ਹੋਏ ਅਸੀਂ ਇਹਨਾਂ ਨੂੰ ਵੀ ਡਾਈਸ ਦੇ ਵਾਂਗੂ ਇਹਨਾਂ ਨੂੰ ਕੱਟ ਦੇਵਾਂਗੇ ਇਹਨਾਂ ਨੂੰ ਰੋ ਐਵੇਂ ਛੋਟੇ ਛੋਟੇ ਪੀਸਸ ਨਾਲ ਕੱਟ ਯਾ ਬਿਲਕੁਲ ਓਕੇ ਤੇ ਸੁਨੰਦਾ ਕੁਝ ਅੱਗੇ ਮੈਨੂੰ ਦੱਸੋ ਕਿ ਤੁਸੀਂ ਮਤਲਬ ਕਰੀਅਰ ਦੀ ਸ਼ੁਰੂਆਤ ਕਿੱਥੋਂ ਕੀਤੀ ਮੈਂ ਕਰੀਅਰ ਦੀ ਸ਼ੁਰੂਆਤ ਕੀਤੀ ਜੀ ਮੈਂ ਨਾ ਇੱਕ ਗਾਣਾ ਗਾਇਆ ਸੀ ਸੈਲਫੀ ਵੀਡੀਓ ਬਣਾਈ ਸੀ ਔਰ ਉਹ ਗਾਣਾ ਮੈਂ ਜਿਹੜਾ ਸੀ ਯੂਟਿਊਬ 'ਤੇ ਪਾਇਆ ਸੀ ਓਕੇ ਰਾਈਟ ਅਤੇ ਉਸ ਵੀਡੀਓ ਨੂੰ ਬਹੁਤ ਸਾਰੇ ਵਿਊਜ਼ ਮਿਲੇ ਸੀਗੇ ਓਕੇ ਫਿਰ ਉਸ ਵਿਊਜ਼ ਤੋਂ ਬਾਅਦ ਮੈਨੂੰ ਕਾਫੀ ਪੰਜਾਬੀ ਇੰਡਸਟਰੀ ਤੋਂ ਕਾਫੀ ਜ਼ਿਆਦਾ ਮੈਨੂੰ ਔਫਰਸ ਆਏ ਸੀ ਕੰਮ ਦੇ ਲਈ ਅਤੇ ਫਿਰ ਮੈਂ ਸੋਚਿਆ ਕਿ ਕਿਉਂ ਨਾ ਮੈਨੂੰ ਲਾਈਕ ਟਰਾਈ ਕਰਨਾ ਚਾਹੀਦਾ ਫਿਰ ਮੈਂ ਗਾਣੇ ਕੀਤੇ ਪਿੰਕੀ ਭਾਅ ਜੀ ਉਹਨਾਂ ਨਾਲ ਮੈਂ ਕੰਮ ਕਰ ਰਹੀ ਹਾਂ ਬਸ ਇੱਦਾਂ ਮੇਰੀ ਸ਼ੁਰੂਆਤ ਹੋਈ ਮਤਲਬ ਤੁਸੀਂ ਸ਼ੌਕੀਨ ਮਤਲਬ ਸ਼ੁਰੂ ਤੋਂ ਹੀ ਸ਼ੌਕੀਨ ਸੀ ਯੂਟਿਊਬ ਵੀਡੀਓਜ਼ ਬਾਰੇ ਰਾਈਟ ਨੋ ਓਕੇ ਇਹ ਬਹੁਤ ਅਚਾਨਕ ਵਾਲੀ ਚੀਜ਼ ਹੋਈ ਮੇਰੇ ਨਾਲ ਜਦੋਂ ਮਤਲਬ ਇੱਦਾਂ ਹੀ ਅਸੀਂ ਬੈਠੇ ਸੀਗੇ ਘਰੇ ਬੈਠੇ ਹੋਏ ਸੀ ਔਰ ਮੇਰੇ ਭਾਬੀ ਜੀ ਕਹਿੰਦੇ ਚਲੋ ਮਤਲਬ ਥੋੜ੍ਹਾ ਬਹੁਤਾ ਮੈਂ ਗਾ ਲੈਂਦੀ ਸੀ ਮੈਂ ਕੁਝ ਸਿੱਖਿਆ ਨਹੀਂ ਹੈਗਾ ਮਿਊਜ਼ਿਕ ਦਾ ਮੈਂ ਸਿੱਖ ਕੇ ਨਹੀਂ ਸੀ ਆਈ ਮੈਂ ਸਿੱਖ ਪਾਈ ਵੀ ਨਹੀਂ ਅਤੇ ਮੈਨੂੰ ਕਹਿੰਦੇ ਕਿ ਤੁਸੀਂ ਕੁਝ ਗਾਓ ਹੈ ਨਾ ਮੈਂ ਕੁਝ ਗਾਇਆ ਉਹਨਾਂ ਨੇ ਉਹਦੀ ਵੀਡੀਓ ਬਣਾਈ ਔਰ ਵੀਡੀਓ ਬਣਾ ਕੇ ਉਹਨਾਂ ਨੇ ਫੇਸਬੁੱਕ 'ਤੇ ਚਾੜਤੀ ਜਿਨ੍ਹਾਂ ਦਾ ਗਾਣਾ ਸੀਗਾ ਉਹਨਾਂ ਨੇ ਉਹਨੂੰ ਸ਼ੇਅਰ ਕਰਤਾ ਅਤੇ ਉਹਨੂੰ ਬਹੁਤ ਸਾਰੇ ਵਿਊਜ਼ ਆਏ ਉਹ ਰਾਤੋਂ ਰਾਤ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਟ ਮੈਂ ਕੁਝ ਵੀ ਪਲਾਨ ਨਹੀਂ ਸੀਗਾ ਮੇਰਾ ਓਕੇ ਯਾ ਅਤੇ ਮਤਲਬ ਪਰਮਾਤਮਾ ਦੀ ਮਿਹਰ ਸਮਝੋ ਜੀ ਤੁਸੀਂ ਮਤਲਬ ਬਿਨਾਂ ਕੁਝ ਸਿੱਖੇ ਹੋਏ ਇਹ ਪੂਰੀ ਪਰਮਾਤਮਾ ਦੀ ਮਿਹਰ ਹੈ ਮੇਰੇ ਘਰਦਿਆਂ ਦੀਆਂ ਦੁਆਵਾਂ ਨੇ ਕਿਤੇ ਨਾ ਕਿਤੇ ਪਤਾ ਨਹੀਂ ਕਿੰਨੇ ਕੁ ਤਪ ਕੀਤੇ ਹੋਣੇ ਜਿਨ੍ਹਾਂ ਦਾ ਯੂ ਨੋ ਜਿਨ੍ਹਾਂ ਦੀ ਜ਼ਿੰਦਗੀ ਮੇਰੀ ਜ਼ਿੰਦਗੀ 'ਚ ਜਿਹੜੀਆਂ ਉਹ ਦੁਆਵਾਂ ਕੰਮ ਆਈਆਂ ਨੇ ਸਾਡੇ ਵਿਊਅਰਸ ਨਾ ਉਹ ਯੂਟਿਊਬ ਵੀਡੀਓ ਵੀ ਸੁਣਨਾ ਚਾਹੁੰਦੇ ਨੇ ਜੋ ਪਹਿਲੀ ਯੂਟਿਊਬ ਵੀਡੀਓ ਔਰ ਸੁਨੰਦਾ ਜਿਸ ਦੇ ਅੰਦਰ ਬਹੁਤ ਫੇਮਸ ਹੋਈ ਸੀ ਓਕੇ ਹੋ ਪਾਬੀ ਬਲਵੀਰੋ ਕਹਾਣੀ ਕਰਦੀ ਮਿੰਨਤਾ ਮਰ ਜਾਣੀ ਸੁੱਚੇ ਦੇ ਫੜਕਣ ਡੋਲੇ ਮੋਢੇ ਤੇ ਬੰਦੇ ਖਾਣੀ ਪਾਬੀ ਬਲਵੀਰੋ ਹੋ ਕਹਾਣੀ ਕਰਦੀ ਮਿੰਨਤਾ ਮਰ ਜਾਣੀ ਸੁੱਚੇ ਦੇ ਫੜਕਣ ਡੋਲੇ ਮੋਢੇ ਤੇ ਬੰਦੇ ਖਾਣੀ ਅੰਤ ਵੇਲਾ ਆ ਗਿਆ ਸੀ ਕੁੱਕਰ ਦੀ ਮਸ਼ੂਕ ਦਾ ਵੇਖੀ ਕਿਤੇ ਦੱਬਦੀ ਨਾ ਤੂੰ ਵੇਖੀ ਕਿਤੇ ਦੱਬਦੀ ਨਾ ਕੋੜਾ ਵੇ ਬੰਦੂਕ ਦਾ ਸੁੱਚਿਆ ਵੇ ਦੱਬਦੀ ਨਾ ਕੋੜਾ ਵੇ ਬੰਦੂਕ ਦਾ ਵੈਰੀ ਗੁੱਡ ਥੈਂਕ ਯੂ ਤੇ ਅੱਗੇ ਵਧਦੇ ਹਾਂ ਸੁਨੰਦਾ ਹੁਣ ਨੈਕਸਟ ਕੀ ਕਰਨਾ ਨੈਕਸਟ ਨਾ ਇਹਨੂੰ ਮੈਂ ਥੋੜ੍ਹਾ ਥੋੜ੍ਹਾ ਅਲੱਗ ਅਲੱਗ ਕਰੂੰਗੀ ਓਕੇ ਯਾ ਸੋ ਮੈਨੂੰ ਵੀ ਕੁਝ ਕੰਮ ਦਿਓ ਯਾਰ ਮੈਂ ਵੀ ਤੇ ਮਤਲਬ ਤੁਹਾਨੂੰ ਮੈਂ ਕੰਮ ਦਿਆਂ ਲੋਕੀ ਸੋਚਣਗੇ ਯਾਰ ਓਕੇ ਡੂ ਵਨ ਥਿੰਗ ਜੀ ਬਤਾਈ ਉਹ ਆ ਮਿਰਚ ਚੱਕੋ ਨਹੀਂ ਮਿਰਚ ਖਾਣੀ ਨਹੀਂ ਹੈ ਸੁਨੰਦਾ ਚੱਕੋ ਸਹੀ ਤੁਸੀਂ ਮੈਂ ਤੁਹਾਨੂੰ ਕੰਮ ਦਊਂਗੀ ਅੱਛਾ ਓਕੇ ਚੱਕੋ ਇਹ ਲੋ ਚੱਕ ਕੇ ਨੂੰ ਖਾ ਜਾਓ ਨਹੀਂ ਮੈਂ ਨਹੀਂ ਖਾਣੀ ਮੈਂ ਤੁਹਾਨੂੰ ਕੰਮ ਦੇ ਰਹੀ ਹਾਂ ਫਿਰ ਇਸ ਤਰ੍ਹਾਂ ਥੋੜੀ ਹੁੰਦਾ ਨਹੀਂ ਅਦਰਕ ਚੱਕੋ ਨਹੀਂ ਅਦਰਕ ਵੀ ਤੁਸੀਂ ਖਾਣ ਨੂੰ ਨਹੀਂ ਮੈਂ ਨਹੀਂ ਖਾਣੀ ਖਾਓ ਚਲੋ ਸੁਨੰਦਾ ਫਿਰ ਚੱਲੀਏ ਜਲਦੀ ਟਮਾਟਰ ਕੱਟ ਕਰ ਲਈਏ ਅਸੀਂ ਲਸੁਨ ਕੱਟ ਕਰ ਲਿਆ
मिर्च हरी मिर्च ते प्याज जो तुसी बोला सी गृहिणी दी इंपॉर्टेंट थिंग राइट या तो चलिए फिर नेक्स्ट लेवल तो चलते हैं लेट्स चलो लेट्स गो सो सब तो पहला असी यूज करेंगे ऑयल ओके ये तुसी आप दी जरूरत दे अनुसार पा लियो भाई ठीक है जी ਸੁਣਨ ਦਾ ਕੁਝ ਆਇਲ ਦੇ ਬਾਰੇ ਵੀ ਹੈ ਕੁਝ ਓਲਿਵ ਆਇਲ ਜਾਂ ਫਿਰ ਤੁਸੀਂ ਰਿਫਾਈਨਡ ਆਇਲ ਮਤਲਬ ਕੀ ਯੂਜ਼ ਕਰਦੇ ਹੋ ਮੈਂ ਤਾਂ ਓਲਿਵ ਸਪੈਸ਼ਲੀ ਇਨ ਯੋਰ ਡਾਈਟ ਯਾ ਓਲਿਵ ਆਇਲ ਯੂਜ਼ ਕਰਦੀ ਆ ਆਪਦੇ ਉਹਦੇ ਵਿੱਚ ਬਾਕੀ ਦੇਸੀ ਘੀ ਵੀ ਅਸੀਂ ਯੂਜ਼ ਕਰਦੇ ਆ ਬਾਕੀ ਹਰ ਇੱਕ ਦੀ ਆਪੋ ਆਪਣੀ ਪਸੰਦ ਹੈ ਕਿ ਉਹਨਾਂ ਨੂੰ ਕਿਹਦੇ ਚ ਖਾਣਾ ਜਿਹੜਾ ਹੈ ਜ਼ਿਆਦਾ ਵਧੀਆ ਲੱਗਦਾ ਰਾਈਟ ਹੁਣ ਅਸੀਂ ਇਹਨੂੰ ਥੋੜਾ ਜਿਹਾ ਗਰਮ ਹੋਣ ਦੇਵਾਂਗੇ ਓਕੇ ਇਹਦੇ ਵਿੱਚ ਅਸੀਂ ਫਿਰ ਪਾਵਾਂਗੇ ਖੜੇ ਮਸਾਲੇ ਕਿਉਂ ਕਿਉਂਕਿ ਅਸੀਂ ਸਭ ਤੋਂ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਜਿਹੜੀਆਂ ਵੈਜੀਟੇਬਲਸ ਅਸੀਂ ਕੱਟੀਆਂ ਨੇ ਇਹਨਾਂ ਨੂੰ ਪਹਿਲੇ ਸੌਟੇ ਕਰਾਂਗੇ ਫਿਰ ਇਹਨਾਂ ਦੀ ਅਸੀਂ ਬਣਾਵਾਂਗੇ ਗ੍ਰੇਵੀ ਅੱਛਾ ਰਾਈਟ ਤਾਂ ਜਦ ਤੱਕ ਸੁਣਦਾ ਗਰਮ ਹੋ ਰਿਹਾ ਤਦ ਤੱਕ ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਬਾਹਰ ਸ਼ੂਟ ਦੇ ਬਾਹਰ ਜਾਂਦੇ ਹੋ ਸ਼ੂਟ ਲਈ ਬਾਹਰ ਜਾਂਦੇ ਹੋ ਤਾਂ ਤੁਸੀਂ ਬਾਹਰ ਦਾ ਖਾਣਾ ਮੋਸਟਲੀ ਪ੍ਰੈਫਰ ਕਰਦੇ ਹੋ ਜਾਂ ਫਿਰ ਘਰ ਦਾ ਖਾਣਾ ਤੁਸੀਂ ਬਣਾ ਕੇ ਲੈ ਕੇ ਜਾਂਦੇ ਹੋ ਨਹੀਂ ਮੈਂ ਬਹੁਤ ਬlesed ਆ ਮੈਂ ਜਿੱਥੇ ਵੀ ਜਾਂਦੀ ਮੈਨੂੰ ਘਰ ਦਾ ਖਾਣਾ ਮਿਲ ਹੀ ਜਾਂਦਾ ਹੈ ਯਾ ਮੈਨੂੰ ਆਲਵੇਸ ਘਰ ਦਾ ਖਾਣਾ ਮਿਲ ਜਾਂਦਾ ਹੈ ਓਕੇ ਸੋ ਸਭ ਤੋਂ ਪਹਿਲੇ ਇਹ ਚ ਪਾਵਾਂਗੇ ਖੜੇ ਮਸਾਲੇ ਖੜੇ ਮਸਾਲੇ ਓਕੇ ਸੁਣੰਦਾ ਤੇਜ ਪੱਤਾ ਪਾ ਲਿਆ ਠੀਕ ਹੈ ਰਾਈਟ ਦਾਲਚੀਨੀ ਓਕੇ ਕਾਲੀ ਇਲਾਇਚੀ ਕਾਲੀ ਮੋਟੀ ਇਲਾਇਚੀ ਠੀਕ ਹੈ ਬਾਕੀ ਤੁਸੀਂ ਆਪਦੀ ਜ਼ਰੂਰਤ ਦੇ ਅਨੁਸਾਰ ਵੀ ਪਾ ਸਕਦੇ ਹੋ ਜਿੰਨੇ ਜਿੰਨੇ ਫਲੇਵਰਸ ਐਡ ਆਨ ਕਰਨੇ ਹੋ ਜਿੰਨੇ ਵੀ ਤੁਹਾਨੂੰ ਫਲੇਵਰਸ ਚਾਹੀਦੇ ਇਲਾਇਚੀ ਹਰੀ ਇਲਾਇਚੀ ਨਾਓ ਲੌਂਗ ਲੌਂਗ ਅਗੇਨ ਮਾਈ ਫੇਵਰਿਟ ਇੱਕ ਲਾਲ ਮਿਰਚ ਰੈਕਚੁਅਲੀ ਓਕੇ ਨਸੀ ਨੂੰ ਥੋੜਾ ਜਿਹਾ ਪਹਿਲਾਂ ਇਹਨੂੰ ਸੌਟੇ ਕਰ ਲਾਂਗੇ ਜਿਹੜੇ ਖੜੇ ਮਸਾਲੇ ਅਸੀਂ ਪਾ ਰਹੇ ਹਾਂ ਓਕੇ ਧਨੀਆ ਬਹੁਤ ਜ਼ਰੂਰੀ ਹੈ ਥੋੜ੍ਹਾ ਜਿਹਾ ਧਨੀਆ ਰਾਈਟ ਅੱਛਾ ਤੁਹਾਨੂੰ ਮੈਂ ਦੱਸਾਂ ਧਨੀਆ ਮੇਰਾ ਫੇਵਰੇਟ ਆ ਧਨੀਆ ਮੇਰਾ ਫੇਵਰੇਟ ਫਲੇਵਰ ਆ ਮਤਲਬ ਮੈਨੂੰ ਬਹੁਤ ਪਸੰਦ ਆ ਠੀਕ ਹੈ ਮੈਂ ਹਰ ਇੱਕ ਚੀਜ਼ 'ਚ ਵੈਸੇ ਇਹਨੂੰ ਯੂਜ਼ ਕਰਦੀ ਹਾਂ ਰਾਈਟ ਅੱਛਾ ਹੁਣ ਅਸੀਂ ਇਹ 'ਚ ਪਾਵਾਂਗੇ ਜਿੰਨੇ ਵੀ ਅਸੀਂ ਪਿਆਜ਼ ਟਮਾਟਰ ਵਗੈਰਾ ਸਭ ਕੱਟ ਕਰਕੇ ਰੱਖੇ ਹੋਏ ਸੀ ਟਮਾਟਰ ਜਾਂ ਜੋ ਕੁਛ ਵੀ ਅਸੀਂ ਕੀਤਾ ਸੀ ਸਾਰਾ ਕੁਛ ਅਸੀਂ ਇਕੱਠਾ ਹੀ ਐਡ ਕਰ ਦੇਣਾ ਰਾਈਟ ਜਾਂ ਤੈਨੂੰ ਕਿੰਨੀ ਦੇਰ ਤੱਕ ਸੌਟੇ ਕਰਨਾ ਬਸ ਇਹਨੂੰ ਅਸੀਂ 3-4 ਮਿੰਟ ਤੱਕ ਸੌਟੇ ਕਰਨਾ ਹੈ ਸੋ ਦੈਟ ਉਸ ਤੋਂ ਬਾਅਦ ਹਾਂ ਇਹਦਾ ਇਹ ਇਹਨੂੰ ਅਸੀਂ ਇਸ ਲਈ ਸੌਟੇ ਕਰ ਰਹੇ ਹਾਂ ਬਿਕਾਜ਼ ਜੇਕਰ ਅਸੀਂ ਇਹਨੂੰ ਡਾਇਰੈਕਟਲੀ ਅਸੀਂ ਇਹਨੂੰ ਡਾਇਰੈਕਟਲੀ ਵੀ ਗ੍ਰਾਈਂਡ ਕਰ ਸਕਦੇ ਸੀ ਠੀਕ ਹੈ ਬਟ ਫਿਰ ਜਿਹੜੀ ਵੈਜੀਟੇਬਲ ਜਿਵੇਂ ਪਿਆਜ਼ ਆ ਜਾਂ ਜਿਹੜੀ ਕੋਈ ਹੋਰ ਚੀਜ਼ ਆ ਫਲੇਵਰਸ ਜੋ ਉਹਦਾ ਉਹਦੀ ਨਾ ਫਿਰ ਸਮੈਲ ਆਉਂਦੀ ਹੈ ਯੂ ਨੋ ਜਦੋਂ ਅਸੀਂ ਡਾਇਰੈਕਟ ਕਰਦੇ ਹਾਂ ਇਸ ਲਈ ਜਦੋਂ ਅਸੀਂ ਥੋੜ੍ਹਾ ਜਿਹਾ ਸੌਟੇ ਕਰ ਲੈਂਦੇ ਹਾਂ ਠੀਕ ਹੈ ਤਾਂ ਇਹ ਥੋੜ੍ਹਾ ਈਜ਼ੀ ਹੋ ਜਾਂਦਾ ਰਾਈਟ ਅਦਰਕ ਅਦਰਕ ਐਡ ਕਰਾਂਗੇ ਤੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਸੌਟੇ 2-3 ਮਿੰਟ ਤਾਂ ਹਾਂਜੀ ਲੱਗਣਗੇ ਰਾਈਟ ਲਸਣ ਤੇ ਮੈਂ ਬਹੁਤ ਸ਼ੌਕੀਨ ਆ ਯੂ ਨੋ ਮਤਲਬ ਜ਼ਿਆਦਾ ਅਦਰਕ ਲਸਣ ਪਿਆਜ਼ ਮਤਲਬ ਸਬਜ਼ੀ ਦੇ ਵਿੱਚ ਮੈਨੂੰ ਬਹੁਤ ਵਧੀਆ ਲੱਗਦਾ ਅਗਰ ਬਹੁਤ ਜ਼ਿਆਦਾ ਫਲੇਵਰ ਜਿਹੜੇ ਆ ਔਰ ਪਤਾ ਹੈ ਨਾ ਹੈਲਥ 'ਚ ਵੀ ਬਹੁਤ ਜ਼ਿਆਦਾ ਬੈਨੀਫਿਟ ਹੈ ਯਾ ਹੈਲਦੀ ਰੱਖਦੇ ਨੇ ਤੁਹਾਨੂੰ ਹੋਰ ਦੱਸੋ ਤੁਸੀਂ ਕੀ ਬਣਾਉਂਦੇ ਹੋ ਮੈਂ ਕੀ ਬਣਾਉਂਦੀ ਹਾਂ ਹਾਂ ਮਤਲਬ ਮੈਂ ਤੁਹਾਨੂੰ ਸੱਚੀ ਸੱਚੀ ਦੱਸਾਂ ਮੈਂ ਜਦੋਂ ਆਪਣੀ ਪਹਿਲੀ ਡੇਟ 'ਚ ਗਈ ਸੀ ਨਾ ਤਾਂ ਮੈਂ ਪਾਸਤਾ ਬਣਾ ਕੇ ਲੈ ਕੇ ਗਈ ਸੀ ਓਕੇ ਔਰ ਮੇਰੇ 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 ਤੋਂ ਨਾ ਬਹੁਤ ਜ਼ਿਆਦਾ ਲਾਲ ਵੀ ਹੋਇਆ ਸੀ ਲਾਲ ਮਿਰਚੀ ਜ਼ਿਆਦਾ ਪੈ ਗਈ ਸੀ ਓਕੇ ਮਤਲਬ ਸਭ ਤੁਸੀਂ ਸਮਝ ਰਹੇ ਹੋ ਪਹਿਲੀ ਡੇਟ ਤੇ ਲਾਲ ਮਿਰਚੀ ਜ਼ਿਆਦਾ ਰਿਜੈਕਸ਼ਨ ਕਾਈਂਡ ਆਫ ਸੀ ਓਕੇ ਤੁਸੀਂ ਮੈਨੂੰ ਦੱਸਣਾ ਤੁਸੀਂ ਕੀ ਕਰਦੇ ਹੋ ਮਤਲਬ ਘਰ 'ਚ ਮੰਮੀ ਨੂੰ ਮੌਕਾ ਦਿੰਦੇ ਹੋ ਜਾਂ ਫਿਰ ਖੁਦ ਹੀ ਕਰਦੇ ਰਹਿੰਦੇ ਮੈਂ ਸ਼ੌਕ ਹੈ ਤੁਹਾਨੂੰ ਕਿਸੇ ਦੂਜੇ ਬੰਦੇ ਨੂੰ ਘੱਟ ਹੀ ਮੌਕਾ ਦਿੰਦੀ ਹਾਂ ਜਦੋਂ ਮੈਂ ਘਰੇ ਹੁੰਦੀ ਹਾਂ ਮੈਂ ਕਿਚਨ 'ਚ ਕਿਸੇ ਘੱਟ ਹੀ ਅਲਾਓ ਕਰਦੀ ਹਾਂ ਵੀ ਕੋਈ ਕਿਚਨ 'ਚ ਆਵੇ ਬਿਕੋਜ਼ ਮੈਨੂੰ ਖੁਦ ਨੂੰ ਬਹੁਤ ਜ਼ਿਆਦਾ ਸ਼ੌਕ ਆ ਇਸ ਲਈ ਮੈਂ ਆਪ ਹੀ ਬਣਾਉਂਦੀ ਹੁੰਦੀ ਹਾਂ ਤੇ ਸੁਨੰਦਾ ਦਾ ਸਭ ਤੋਂ ਫੇਵਰੇਟ ਮੀਲ ਕਿਹੜਾ ਮੇਰਾ ਰਾਜਮਾ ਚਾਵਲ ਰਾਜਮਾ ਚਾਵਲ ਆਈ ਲਵ ਰਾਜਮਾ ਚਾਵਲ ਵਿਦ ਖੱਟੇ ਅੰਬ ਦਾ ਅਚਾਰ ਹੋਵੇ ਨਾਲ ਯੂ ਨੋ ਸੈਲਡ ਹੋਵੇ ਨਾਲ ਪ੍ਰੋਪਰ ਮਤਲਬ ਪੂਰੇ ਚਟਕਾਰੇ ਮਸਾਲੇ ਸਾਰਾ ਕੁਝ ਹੋਣਾ ਚਾਹੀਦਾ ਕੋਈ ਡਾਈਟ ਦੀ ਫਿਕਰ ਨਹੀਂ ਕੋਈ ਕੁਝ ਨਹੀਂ ਮੈਂ ਥੋੜਾ ਘੱਟ ਕਰਦੀ ਹਾਂ ਬਟ ਕਰਨਾ ਚਾਹੀਦਾ ਯੂ ਨੋ ਬਟ ਮੇਰੀ ਡਾਈਟ ਅੱਛੀ ਹੈ ਮਤਲਬ ਤੁਸੀਂ ਫਿਟ ਹੋ ਤੁਹਾਨੂੰ ਮੈਂ ਜੋ ਖਾਣੀ ਵੀ ਆ ਮੈਂ ਘਰ ਦਾ ਹੀ ਜ਼ਿਆਦਾ ਖਾਣੀ ਆ ਸੋ ਅਸੀਂ ਹੁਣ ਇਹਦੇ ਵਿੱਚ ਮੇਰੇ ਖਿਆਲ ਨਾਲ ਲੋਕੀ ਤੁਹਾਨੂੰ ਇਸ ਤਰ੍ਹਾਂ ਹੀ ਪਸੰਦ ਕਰਦੇ ਨੇ ਜੋ ਸੁਨੰਦਾ ਸ਼ਰਮਾ ਐਕਚੁਅਲੀ 'ਚ ਹੈ ਕਿਉਂਕਿ ਮੈਂ ਤੁਹਾਡੀ ਸਟੋਰੀਜ਼ ਵੇਖਦੀ ਹਾਂ ਤਾਂ ਲੋਕੀ ਐਕਚੁਅਲੀ 'ਚ ਕਮੈਂਟ ਕਰਦੇ ਨੇ ਨਾ ਬਹੁਤ ਕਿਊਟ ਸੁਨੰਦਾ ਸ਼ਰਮਾ ਡਾਈਟ ਦੀ ਕੋਈ ਕੌਨਸ਼ੀਅਸ ਨਹੀਂ ਕੇਕ ਨਹੀਂ ਖਾ ਰਹੀ ਹੈ ਸਭ ਕੁਝ ਖਾ ਰਹੀ ਹੈ ਅੱਜ ਕੱਲ ਬੈਸਟ ਯੂ ਨੋ ਐਟ ਦੈਨ ਵੀ ਆਲ ਹੈਵ ਓਨਲੀ ਵਨ ਲਾਈਫ ਟੂ ਲਿਵ ਸੋ ਬਿਲਕੁਲ ਮੈਂ ਨੂੰ ਜਿਉਂਦੀ ਹਾਂ ਬਹੁਤ ਜਿਉਂਦੀ ਹਾਂ ਮੈਂ ਆਪਣੀ ਜ਼ਿੰਦਗੀ ਨੂੰ ਤੇ ਸੁਨੰਦਾ ਅੱਜ ਕੱਲ ਜਿਵੇਂ ਕਿ ਅਸੀਂ ਅਸੀਂ ਲੋਕੀ ਤਾਂ ਨਾ ਮੋਸਟਲੀ ਗਲੀਆਂ 'ਚ ਜਾ ਕੇ ਗੋਲੀ ਗੱਪੇ ਦੇ ਮਜ਼ੇ ਲੈ ਸਕਦੇ ਨੇ ਸਾਰਾ ਕੁਝ ਖਾ ਸਕਦੇ ਨੇ ਪਰ ਸੁਨੰਦਾ ਨੂੰ ਕਿੰਨੀ ਕੋਈ ਪ੍ਰੋਬਲਮ ਹੁਣ ਫੇਸ ਕਰਨੀ ਪੈਂਦੀ ਹੈ ਮਤਲਬ ਲੋਕੀ ਹੁੰਦੇ ਨੇ ਨਾ ਪਰੇਸ਼ਾਨ ਕਰਦੇ ਨੇ ਸੈਲਫੀਜ਼ ਲੈਣਾ ਫੋਟੋਜ਼ ਲੈਣਾ ਤੇ ਮਤਲਬ ਇਹ ਹੁੰਦਾ ਨਾ ਕਿ ਆਜ਼ਾਦੀ ਵਾਲੀ ਫਰੀਡਮ ਵਾਲੀ ਜੋ ਚੀਜ਼ ਹੁੰਦੀ ਹੈ ਨਾ ਮਤਲਬ ਤੁਸੀਂ ਕੁਝ ਜਗ੍ਹਾਵਾਂ 'ਚ ਮਿਸ ਕਰ ਦਿਓ ਨਾ ਇੱਥੇ
ਅਸੀਂ ਤਾਂ ਮਾਰਕੀਟ ਵੀ ਟਰੈਵਲ ਕਰ ਸਕਦੇ ਹਾਂ, ਤੁਸੀਂ ਮਾਰਕੀਟ ਨਹੀਂ ਜਾ ਸਕਦੇ, ਨਾਰਮਲੀ ਸਟਰੀਟ ਮਾਰਕੀਟ ਹੋਵੇ ਜੋ ਵੀ ਹੋਵੇ, ਬਟ ਮੈਂ ਜਾਣੀ ਹਾਂ, ਮੈਂ ਆਪਣੀ ਲਾਈਫ ਨੂੰ ਨਾਰਮਲੀ ਜਿਉਂਦੀ ਹਾਂ, ਮੇਰਾ ਜੋ ਜੀ ਕਰਦਾ, ਅਗਰ ਮੇਰਾ ਕਿਸੇ ਮਾਰਕੀਟ ਜਾਣ ਦਾ ਮਨ ਹੈ ਤਾਂ ਮੈਂ ਮਾਰਕੀਟ ਜਾਂਦੀ ਹਾਂ, ਜੇ ਮੇਰਾ ਕਿਤੇ ਰੇਹੜੀ 'ਤੇ ਖੜ੍ਹ ਕੇ ਗੋਲ ਗੱਪੇ ਖਾਣਾ ਮਨ ਹੈ ਮੈਂ ਉੱਥੇ ਵੀ ਖਾਂਦੀ ਹਾਂ, ਮੈਨੂੰ ਮੈਂ ਇੰਨਾ ਜ਼ਿਆਦਾ ਮਤਲਬ ਮੈਂ ਆਪਣੇ ਆਪ ਨੂੰ ਚੇਂਜ ਨਹੀਂ ਕਰਿਆ, ਵੈਰੀ ਗੁੱਡ ਸੁਣਨ ਦਾ, ਮਤਲਬ ਹੁੰਦਾ ਹੈ ਜਿਵੇਂ ਲਾਈਕ ਕੋਈ ਕਿਸੇ ਵੇਲੇ ਬੋਦਰ ਤਾਂ ਥੋੜ੍ਹਾ ਬਹੁਤਾ ਹੁੰਦੇ ਆ ਓਬਵੀਅਸਲੀ, ਜਦੋਂ ਲਾਈਕ ਖਾਂਦੇ ਟਾਈਮ ਤੁਹਾਨੂੰ ਕੋਈ ਕਹਿ ਦੇ ਫੋਟੋ ਕਰਨੀ ਆ ਜਾਂ ਕਿੱਦਾਂ ਵੀ, ਬਟ ਮੇਰੇ ਲਈ ਨੋਰਮਲ ਹੈ, ਮੈਂ ਇਹਨੂੰ ਐਜ਼ ਅ ਲਾਈਕ ਉਹ ਲੈਂਦੀ ਹਾਂ ਕਿ ਨਹੀਂ ਯਾਰ ਇੰਨਾ ਕਰਕੇ ਤਾਂ ਬਣੇ ਆ, ਮੈਨੂੰ ਬਹੁਤ ਵਾਰੀ ਕਈ ਵਾਰੀ ਕਈ ਜਾਣੇ ਕਹਿੰਦੇ ਹੁੰਦੇ ਕਿ ਤੁਸੀਂ ਜਦੋਂ ਜਾਂਦੇ ਹੋ ਦੁਪੱਟਾ ਨਾਲ ਕਵਰ ਕਰ ਲਿਆ ਕਰੋ ਫੇਸ ਨੂੰ, ਫਿਰ ਮੈਂ ਉਹਨਾਂ ਨੂੰ ਕਹਿੰਦੀ ਕਿ ਇਸ ਪਹਿਚਾਣ ਦੇ ਲਈ ਤਾਂ ਇਨਸਾਨ ਇੰਨੀ ਮਿਹਨਤ ਕਰਦਾ, ਹੁਣ ਮੈਂ ਇਸੇ ਪਹਿਚਾਣ ਨੂੰ ਢੱਕਦੀ ਫਿਰਾਂ, ਯੂ ਨੋ ਵੀ ਇਹਨੂੰ ਪਾਉਣ ਲਈ ਤਾਂ ਇੰਨੀ ਮਿਹਨਤ ਕਰਦਾ ਇਨਸਾਨ, ਹੁਣ ਮੈਂ ਇਹਨੂੰ ਢੱਕ ਕੇ ਤੁਰੀ ਫਿਰਾਂ ਤਾਂ ਫਿਰ ਮੈਨੂੰ ਕੋਈ ਪਹਿਚਾਨੇਗਾ ਨਹੀਂ, ਤਾਂ ਫਿਰ ਮੈਨੂੰ ਪਤਾ ਕਿਵੇਂ ਲੱਗੂਗਾ ਕਿ ਕੋਈ ਮੈਨੂੰ ਪਿਆਰ ਕਰਦਾ, ਸੋ ਇਸ ਲਈ ਮੈਂ ਪਤਾ ਡਾਊਨ ਟੂ ਅਰਥ ਨੇਚਰ ਨਾਲ ਹੋਣਾ ਵੀ ਚਾਹੀਦਾ ਹੈ, ਤੁਸੀਂ ਆਪਣੇ ਫੈਨਸ ਵਾਸਤੇ ਕੀ ਕੁਛ ਕਰਦੇ ਹੋ, ਬਹੁਤ ਸਾਰੀ ਚੀਜ਼ਾਂ ਹੋਣੀਆਂ ਚਾਹੀਦੀਆਂ, ਅਤੇ ਸੁਨਿੰਦਾ ਆਪਣੇ ਫੈਨਸ ਲਈ ਕੀ ਕੁਛ ਕਰਦੀ ਹੈ? ਓਕੇ, ਸੋ ਇਹ ਤਾਂ ਸੌਟੇ ਹੋ ਗਿਆ, ਮੈਨੂੰ ਕਰਨ ਲੱਗੀ ਆ ਬੰਦ, ਅਤੇ ਤੁਹਾਡੇ ਸਵਾਲ ਦਾ ਮੈਂ ਜਵਾਬ ਦਿੰਦੀ ਹਾਂ, ਮੈਂ ਆਪਣੇ ਫੈਨਸ ਲਈ ਆਲਵੇਜ਼ ਉਹਨਾਂ ਦੇ ਲਈ ਹੀ ਮੈਂ ਯੂ ਨੋ ਹਰ ਟਾਈਮ ਯੂ ਨੋ ਕਦੀ ਸਟੋਰੀਜ਼ ਪਾਉਂਦੀ ਹਾਂ, ਕਦੀ ਕੁਛ ਗਾ ਕੇ ਪਾਉਂਦੀ ਹਾਂ, ਕਦੀ ਕੁਛ ਲਾਈਕ ਕੁਛ ਆਪਣੇ ਆਪ ਨੂੰ ਚੇਂਜ ਲਾਈਕ ਯੂ ਨੋ ਥੋੜ੍ਹਾ ਬਹੁਤਾ ਆਪਣੇ ਆਪ 'ਚ ਚੇਂਜ ਲਿਆ ਕੇ ਫੋਟੋਜ਼ ਐਸੀ ਅਪਲੋਡ ਕਰਦੀ ਹਾਂ ਕਿ ਹਾਂ ਉਹਨਾਂ ਨੂੰ ਕੁਛ ਚੇਂਜ ਲੱਗੇ, ਕਿਉਂਕਿ ਮੇਰਾ ਕੰਮ ਹੀ ਉਹਨਾਂ ਨੂੰ ਐਂਟਰਟੇਨ ਕਰਨਾ ਆ, ਰਾਈਟ? ਬਿਲਕੁਲ, ਅਤੇ ਮੈਨੂੰ ਉਹਨਾਂ ਨੂੰ ਐਂਟਰਟੇਨ ਕਰਨ ਦੇ ਲਈ ਮੈਨੂੰ ਆਲ ਦਾ ਟਾਈਮ ਮੈਨੂੰ ਯੂ ਨੋ ਕਦੀ ਸਨੈਪਚੈਟ ਕਦੀ ਇੰਸਟਾਗ੍ਰਾਮ ਸਟੋਰੀ, ਮੈਨੂੰ ਉਹਨਾਂ ਦੇ ਲਈ ਹਮੇਸ਼ਾ ਅਪਡੇਟ ਰਹਿਣਾ ਪੈਂਦਾ। ਬਿਲਕੁਲ ਬਿਲਕੁਲ। ਅਤੇ ਸੁਨੰਦਾ, ਕੁਕਿੰਗ ਕਰਦੇ ਸਮੇਂ, ਕੁਕਿੰਗ ਕਰਦੇ ਸਮੇਂ ਕਿਹੜਾ ਗਾਣਾ ਜੋ ਤੁਸੀਂ ਗੁਣਗੁਣਾਉਂਦੇ ਹੋ? ਕੁਕਿੰਗ ਕਰਦੇ ਸਮੇਂ ਕੋਈ ਹਿੰਦੀ ਵੀ ਹੋ ਸਕਦਾ ਯਾਰ, ਇੱਦਾਂ ਤਾਂ ਗਾਣੇ ਤਾਂ ਬਹੁਤ ਨੇ, ਬਟ ਆਈ ਡੋਂਟ ਨੋ ਜਦੋਂ ਕੋਈ ਪੁੱਛਦਾ ਹੁੰਦਾ ਉਦੋਂ ਕਿਉਂ ਨਹੀਂ ਯਾਦ ਆਉਂਦੇ, ਅਤੇ ਮਤਲਬ ਹਿੰਦੀ ਸੌਂਗ ਕਿਹੜਾ ਫੇਵਰੇਟ ਹਿੰਦੀ ਸੌਂਗ ਹੈ? ਜਿਹੜਾ ਤੁਸੀਂ ਗਾਣਾ ਸੁਣਨਾ ਮੈਂ ਤੁਹਾਨੂੰ ਗਾਣਾ ਸੁਣਾਉਂਗੀ, ਪਰ ਪਹਿਲੇ ਅਸੀਂ ਇਹਨੂੰ ਗ੍ਰਾਈਂਡ ਕਰੀਏ, ਰਾਈਟ? ਫਿਰ ਜਿਹੜਾ ਜਦੋਂ ਅਗਲੇ ਨੈਕਸਟ ਟਾਈਮ ਦੇ ਵਿੱਚ ਹੈ ਨਾ ਜਦੋਂ ਆਪਾਂ ਇਹਨੂੰ ਕਰਾਂਗੇ ਫਿਰ ਤੁਹਾਨੂੰ ਮੈਂ ਗਾਣਾ ਸੁਣਾਉਂਗੀ। ਹੁਣ ਮੈਨੂੰ ਹਮਾਰੀ ਵੈਜੀਟੇਬਲ ਹੋ ਗਈ ਸਾਰੀ ਸੌਟੇ, ਹੁਣ ਅਸੀਂ ਕਰਾਂਗੇ ਗ੍ਰਾਈਂਡ, ਰਾਈਟ? ਗ੍ਰਾਈਂਡ ਕਰ, ਓਕੇ। ਓਕੇ, ਸੋ ਹੁਣ ਅਸੀਂ ਇਹਨੂੰ ਯੂ ਨੋ ਗ੍ਰਾਈਂਡ ਕਰ ਲਾਂਗੇ, ਈਜ਼ੀ, ਤੁਸੀਂ ਜੇ ਕਰ ਦਿਓ ਤਾਂ ਪਲੀਜ਼, ਥੈਂਕ ਯੂ। ਕਿਆ ਬਾਤ ਹੈ, ਥੈਂਕ ਯੂ ਸੋ ਮਚ। ਓਕੇ ਸੁਨੰਦਾ, ਇਟਸ ਡਨ, ਇਟਸ ਡਨ, ਹੁਣ ਅਸੀਂ ਗ੍ਰੇਵੀ, ਮਤਲਬ ਐਵੇਂ ਇਸ ਤਰ੍ਹਾਂ ਦੀ ਗ੍ਰੇਵੀ ਚਾਹੀਦੀ ਸੀ? ਯਾ, ਇਦਾਂ ਦੀ ਹੀ ਚਾਹੀਦੀ ਆ। ਓਕੇ ਚਲੋ, ਫਿਰ ਬਾਕੀ ਜੋ ਤੁਹਾਡੀ ਹੈ। ਯਾ, ਥੈਂਕ ਯੂ ਸੋ ਮਚ, ਮੈਂ ਆ ਜਾਂਦੀ ਇੱਥੇ। ਤੁਸੀਂ ਇਹ ਆਇਲ ਪਾਓਗੇ ਇਹਦੇ ਵਿੱਚ? ਓਕੇ, ਬਿਲਕੁਲ, ਥੈਂਕ ਯੂ। ਯੈਸ, ਦੈਟਸ ਇਟ, ਦੈਟਸ ਇਟ, ਦੈਟਸ ਇਟ। ਫਿਰ ਅਸੀਂ ਇੱਥੇ ਕੀ ਪਾਵਾਂਗੇ? ਜ਼ੀਰਾ, ਸਾਬੁਤ ਜ਼ੀਰਾ। ਅਸੀਂ ਜ਼ੀਰਾ ਪਾ ਲਿਆ, ਰਾਈਟ? 2 ਸਪੂਨ, 2 ਸਪੂਨ, ਨੋ ਨੋ ਨੋ, 1.5 ਸਪੂਨ, 1.5 ਸਪੂਨ, ਓਕੇ, ਯਾ, ਰਾਈਟ। ਥੋੜ੍ਹੀ ਜਿਹੀ ਅਸੀਂ ਇਹਦੇ 'ਚ ਸਾਬੁਤ ਕਾਜੂ ਪਾਵਾਂਗੇ, ਓਕੇ, ਰਾਈਟ। ਐਂਡ ਜਦੋਂ ਬੱਚੇ ਵੀ ਖਾਂਦੇ ਆ ਸਬਜ਼ੀ ਫਿਰ ਉਹਨਾਂ ਨੂੰ ਅੱਛਾ ਲੱਗਦਾ, ਥੋੜ੍ਹੀ ਪਾਈ ਸੀ ਕਿਸ਼ਮਿਸ਼, ਕਿਸ਼ਮਿਸ਼ ਐਡ ਕਰਾਂਗੇ, ਰਾਈਟ। ਸਾਰੇ ਦੀ ਸਾਰੀ ਗ੍ਰੇਵੀ ਜਿਹੜੀ ਆ ਅਸੀਂ ਪਾਵਾਂਗੇ, ਰਾਈਟ? ਸੁਣਦਾ, ਦੇਖਣ 'ਚ ਇੰਨਾ ਟੇਸਟੀ ਲੱਗ ਰਿਹਾ, ਵਾਹਿਗੁਰੂ, ਖੁਸ਼ਬੂ ਕਿੰਨੀ ਚੰਗੀ ਆ ਰਹੀ ਹੈ, ਖੁਸ਼ਬੂ ਦਾ ਆਨੰਦ ਸਿਰਫ ਅਸੀਂ ਉਠਾ ਸਕਦੇ ਹਾਂ, ਰਾਈਟ? ਬਿਲਕੁਲ, ਅਤੇ ਖਾਣ ਦਾ ਵੀ ਅਸੀਂ ਉਠਾਵਾਂਗੇ, ਅਸੀਂ ਉਠਾਵਾਂਗੇ, ਬਿਲਕੁਲ। ਸੋ ਹੁਣ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਕੁੱਕ ਕਰੀ ਜਾਵਾਂਗੇ ਨਾਲ ਦੀ ਨਾਲ, ਓਕੇ। ਅਤੇ ਫਿਰ ਤੁਸੀਂ ਮੈਨੂੰ ਹਿੰਦੀ ਗਾਣਾ ਸੁਣਾਉਣ ਦਾ ਵਾਅਦਾ ਕੀਤਾ ਸੀ, ਅਤੇ ਕੁਕਿੰਗ ਕਰਦੇ ਕਰਦੇ ਕੁਛ ਗੁਣਗੁਣਾਉਣਾ। ਹਰ ਜ਼ੁਲਮ ਤੇਰਾ ਯਾਦ ਹੈ, ਭੁਲਾ ਤੋ ਨਹੀਂ ਹੂੰ, ਹਰ ਜ਼ੁਲਮ ਤੇਰਾ ਯਾਦ ਹੈ, ਭੁਲਾ ਤੋ ਨਹੀਂ ਹੂੰ, ਐ ਵਾਦਾ ਫਰਾ ਮੈਂ ਤੁਝ ਸਾ ਤੋ ਨਹੀਂ ਹੂੰ, ਹਰ ਜ਼ੁਲਮ ਤੇਰਾ ਯਾਦ ਹੈ, ਭੁਲਾ ਤੋ ਨਹੀਂ ਹੂੰ। ਵਾਓ ਸੁਨੰਦਾ, ਵਾਓ, ਇਹ ਉਹ ਗਾਣਾ ਜਿਹੜਾ ਮੈਂ ਹਰ ਟਾਈਮ ਸੁਣ ਸਕਦੀ ਹਾਂ, ਮੈਂ ਗੱਡੀ 'ਚ ਜਦੋਂ ਵੀ ਟਰੈਵਲਿੰਗ ਸੁਣਨੀ ਆ
ਤਾਂ ਮੈਂ ਗਾਣਾ ਬਹੁਤ ਸੁਣਦੀ ਹਾਂ ਓਕੇ ਯਾ ਤੇ ਸੁਨੰਦਾ ਜਦੋਂ ਤੁਸੀਂ ਇੰਟਰਨੈਸ਼ਨਲ ਟੂਰ ਕਰਦੇ ਹੋ ਯਾ ਤੇ ਆਪਣੇ ਪੰਜਾਬੀ ਖਾਣੇ ਨੂੰ ਮਿਸ ਕਰਦੇ ਹੋ ਬਹੁਤ ਜ਼ਿਆਦਾ ਜਾਂ ਫਿਰ ਤੁਸੀਂ ਉਹਨਾਂ ਦੇ ਹੀ ਰੰਗ 'ਚ ਰੰਗ ਜਾਂਦੇ ਹੋ ਮਤਲਬ ਜੋ ਵੀ ਮਿਲਦਾ ਉਹ ਖਾਂਦੇ ਹੋ ਨਹੀਂ ਮੈਨੂੰ ਪੰਜਾਬੀ ਖਾਣਾ ਜਦ ਤੱਕ ਮੈਂ ਨਹੀਂ ਖਾਂਦੀ ਮੈਨੂੰ ਚੈਨ ਨਹੀਂ ਆਉਂਦਾ ਬਟ ਯਾ ਦੂਸਰਾ ਮੈਨੂੰ ਮਤਲਬ ਮੈਂ ਹੁਣ ਜਾ ਕੇ ਇੱਦਾਂ ਦੀ ਨੇਚਰ ਹੋ ਗਈ ਆ ਕਿ ਸਭ ਕੁਝ ਹੀ ਖਾ ਲੈਂਦੇ ਹਾਂ ਜੇ ਉਹਨੂੰ ਤੁਸੀਂ ਬਾਹਰ ਹੋ ਘਰ ਤੋਂ ਦੂਰ ਹੋ ਤਾਂ ਤੁਹਾਨੂੰ ਥੋੜ੍ਹਾ ਐਡਜਸਟ ਵੀ ਕਰਨਾ ਪੈਂਦਾ ਅਤੇ ਆਪਣੇ ਪੰਜਾਬ ਦੇ ਅੰਦਰ ਕਿੰਨੇ ਕੁ ਫੇਮਸ ਪਲੇਸਿਸ ਹੈ ਜਿੱਥੇ ਸੁਨੰਦਾ ਅੱਜ ਵੀ ਜਾਂਦੀ ਹੈ ਨੋਟ ਦੈਟ ਮੱਚ ਕਿਉਂਕਿ ਮੈਂ ਪਹਿਲਾਂ ਵੀ ਬਹੁਤ ਜ਼ਿਆਦਾ ਨਹੀਂ ਸੀ ਜਾਂਦੀ ਹੁੰਦੀ ਇੰਨਾ ਜ਼ਿਆਦਾ ਘੁੰਮਣ ਦਾ ਮੈਨੂੰ ਕੋਈ ਸ਼ੌਂਕ ਨਹੀਂ ਸੀਗਾ ਸੋ ਅਤੇ ਆਪਣੇ ਅੰਮ੍ਰਿਤਸਰ ਹੀ ਕਿਉਂਕਿ ਅੰਮ੍ਰਿਤਸਰ ਤੁਸੀਂ ਅੰਮ੍ਰਿਤਸਰ ਤਾਂ ਇੰਨੀਆਂ ਚੀਜ਼ਾਂ ਨੇ ਖਾਣ ਵਾਲੀਆਂ ਯੂ ਕਾਨ ਲਾਈਕ ਬਹੁਤ ਕੁਝ ਆ ਉੱਥੇ ਯੂ ਨੋ ਅੰਮ੍ਰਿਤਸਰ ਦੇ ਕੁਲਚੇ ਕਿੰਨੇ ਫੇਮਸ ਨੇ ਤੁਹਾਨੂੰ ਪਤਾ ਹੀ ਹੈ ਰਾਈਟ ਬਿਲਕੁਲ ਬਿਲਕੁਲ ਸੋ ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਜਿਹਦੇ ਬਿਨਾਂ ਕਿਸੇ ਸਰ ਨਮਕ ਦਾ ਯਾ ਵੈਰੀ ਗੁੱਡ ਬਸ ਮੈਨੂੰ ਇੰਨਾ ਤੱਕ ਹੀ ਆਉਂਦਾ ਨਮਕ ਤੱਕ ਹੀ ਆਉਂਦਾ ਯਾ ਨਮਕ ਦਾ ਨਾ ਵੈਸੇ ਮੈਨੂੰ ਹਿਸਾਬ ਥੋੜ੍ਹਾ ਘੱਟ ਹੀ ਲੱਗਦਾ ਹੁੰਦਾ ਆਪਣੇ ਟੇਸਟ ਕੋਣੀ ਤੁਸੀਂ ਕਿੰਨਾ ਖਾਂਦੇ ਹੋ ਮਤਲਬ ਥੋੜ੍ਹਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਜਾਂ ਥੋੜ੍ਹਾ ਕੰਮ ਦੱਸਾਂ ਮੈਂ ਥੋੜ੍ਹਾ ਜ਼ਿਆਦਾ ਹੀ ਖਾਂਦੀ ਹਾਂ ਓ ਮੈਨੂੰ ਸਪਾਈਸੀ ਖਾਣਾ ਬਹੁਤ ਜ਼ਿਆਦਾ ਪਸੰਦ ਆ ਲਾਲ ਮਿਰਚ ਪਾ ਲਿਆ ਮਿਰਚੀ ਮਿਰਚੀ ਦੇਖ ਕੇ ਅੰਦਾਜ਼ਾ ਲਗਾ ਲਿਆ ਯਾ ਤੇ ਓਕੇ ਤੇ ਮੈਂ ਇਹਨੂੰ ਕਰ ਦਿੰਦੀ ਹਾਂ ਸਾਈਡ ਬਸ ਹੁਣ ਅਸੀਂ ਇਹਦੇ ਨਾਲ ਨਾਲ ਪਨੀਰ ਕੱਟ ਕਰ ਲੈਣਾ ਓਕੇ ਰਾਈਟ ਤੇ ਪਨੀਰ ਦੀ ਪਨੀਰ ਮੈਂ ਕੱਟ ਕਰ ਲਾਂ ਤੁਸੀਂ ਪਨੀਰ ਕੱਟ ਕਰ ਲਓ ਬਿਲਕੁਲ ਠੀਕ ਹੈ ਤੇ ਮੈਂ ਪਨੀਰ ਲੈ ਲੈਣੀ ਆ ਜੀ ਔਰ ਵਨ ਥਿੰਗ ਮੋਰ ਜਿਹੜਾ ਅਸੀਂ ਇਹ 'ਚ ਜੋ ਅਸੀਂ ਐਡ ਕਰਨਾ ਉਹ ਹੈ ਮਲਾਈ ਓਕੇ ਥੋੜ੍ਹਾ ਜਿਹਾ ਅਸੀਂ ਇਹਨੂੰ ਛਾਣ ਕੇ ਪਾ ਲਾਂਗੇ ਫਿਰ ਇਹਨੂੰ ਅਸੀਂ ਨਾਲ ਨਾਲ ਇਹਦੇ ਕੁੱਕ ਕਰੀ ਜਾਵਾਂਗੇ ਤੁਸੀਂ ਬਾਜ਼ਾਰੋਂ ਵੀ ਯੂਜ਼ ਕਰ ਸਕਦੇ ਹੋ ਬਾਜ਼ਾਰ ਵਾਲੀ ਵੀ ਯੂਜ਼ ਕਰ ਸਕਦੇ ਹਾਂ ਓਕੇ ਅਤੇ ਸੁਨੰਦਾ ਦਾ ਹੋਰ ਕੀ ਸ਼ੌਕ ਹੈ ਮਤਲਬ ਹੋਰ ਕੀ ਕਰਦੀ ਹੈ ਮੈਨੂੰ ਗਾਣੇ ਸੁਣਨ ਦਾ ਬਹੁਤ ਸ਼ੌਂਕ ਹੈ ਮੈਨੂੰ ਡਰਾਈਵਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਜਿੱਥੇ ਜਾਣਾ ਵੀ ਜਿੱਥੇ ਵੀ ਜਾਣਾ ਆ ਆਪ ਡਰਾਈਵ ਕਰਕੇ ਜਾਣਾ ਮੈਨੂੰ ਬਹੁਤ ਚੰਗਾ ਲੱਗਦਾ ਸ਼ੋਪਿੰਗ ਦਾ ਹਰ ਕੁੜੀ ਨੂੰ ਯੂ ਨੋ ਸ਼ੌਂਕ ਹੁੰਦਾ ਬਾਕੀ ਮੈਨੂੰ ਜ਼ਿਆਦਾ ਟਾਈਮ ਲਾਈਕ ਆਮ ਮੋਰ ਲਾਈਕ ਅ ਫੈਮਿਲੀ ਗਰਲ ਮੈਨੂੰ ਜ਼ਿਆਦਾ ਟਾਈਮ ਆਪਦੀ ਫੈਮਿਲੀ ਨਾਲ ਹੀ ਸਪੈਂਡ ਕਰਨਾ ਵਧੀਆ ਲੱਗਦਾ ਮੈਂ ਜਦੋਂ ਵੀ ਫ੍ਰੀ ਹਾਂ ਮਤਲਬ ਜੇ ਕਿਤੇ ਬਾਹਰ ਆਉਣਾ ਜਾਣਾ ਹੈ ਮੂਵੀ ਦਾ ਪਲਾਨ ਆ ਕਿਤੇ ਆਉਣਾ ਜਾਣਾ ਤਾਂ ਫੈਮਿਲੀ ਦੇ ਨਾਲ ਹੀ ਬਿਲਕੁਲ ਉਹ ਤਾਂ ਪਤਾ ਸੁਣਾਉਂਦਾ ਤੁਹਾਡੀ ਸਟੋਰੀਜ਼ ਤਾਂ ਵੀ ਨਾ ਪਤਾ ਲੱਗ ਜਾਂਦਾ ਪਤਾ ਲੱਗ ਜਾਂਦਾ ਹੋਣਾ ਬਿਲਕੁਲ ਯਾ ਬਿਲਕੁਲ ਉਹੀ ਤਿੰਨ ਚਾਰ ਮੇਰੇ ਘਰ ਦੇ ਨੇ ਜਿਹੜੇ ਆਲਵੇਸ ਮੇਰੇ ਨਾਲ ਤੇ ਬ੍ਰਦਰ ਨਾਲ ਫਾਈਟ ਬੜੀ ਹੁੰਦੀ ਹੈ ਲੱਗਦਾ ਬਹੁਤ ਹੁੰਦੀ ਆ ਉਹ ਪੜਦਾ ਘਟਿਆ ਫਿਰ ਮੇਰੀ ਉਹਦੇ ਨਾਲ ਲੜਾਈ ਹੋ ਜਾਂਦੀ ਆ ਅੱਛਾ ਤੇ ਸੁਣਾਉਂਦਾ ਬ੍ਰਾਂਡ ਕੌਨਸ਼ੀਅਸ ਕਿੰਨੀ ਹੈ ਮਤਲਬ ਸੁਣਾਉਂਦਾ ਮਤਲਬ ਬ੍ਰਾਂਡ ਹੀ ਜ਼ਿਆਦਾ ਪ੍ਰੈਫਰ ਕਰਦੀ ਹੈ ਜਾਂ ਫਿਰ ਕੁਝ ਵੀ ਸਟਰੀਟ ਮਾਰਕੀਟ ਤੋਂ ਵੀ ਕੁਝ ਵੀ ਪਿਕ ਕਰ ਲਿਆ ਤੇ ਕਰ ਲਿਆ ਸੱਚ ਦੱਸਾਂ ਬਿਲਕੁਲ ਸੱਚ ਹੁਣ ਥੋੜ੍ਹੇ ਜਿਹੇ ਹੋ ਗਏ ਓਕੇ ਯਾ ਮਤਲਬ ਥੋੜ੍ਹੀ ਜਦੋਂ ਤੁਹਾਨੂੰ ਸਮਝ ਲੱਗਦੀ ਹੈ ਚੀਜ਼ਾਂ ਦੀ ਕੁਛ ਦੀ ਫਿਰ ਤੁਹਾਨੂੰ ਇਹ ਹੁੰਦਾ ਕਿ ਚਾਰ ਪੈਸੇ ਕੋਈ ਨਾ ਮਤਲਬ ਚੀਜ਼ ਘੱਟ ਲੈ ਲਓ ਬਟ ਕੁਆਲਿਟੀ ਵਾਈਜ਼ ਲੈ ਲਓ ਸਭ ਤੋਂ ਫੇਵਰੇਟ ਬ੍ਰਾਂਡ ਕਿਹੜਾ ਮੈਂ ਹਰ ਇੱਦਾਂ ਤਾਂ ਸਾਰੇ ਬ੍ਰਾਂਡਸ ਹੀ ਪਾ ਲੈਂਦੀ ਹਾਂ ਜੋ ਵੀ ਮਤਲਬ ਅੱਛੇ ਬ੍ਰਾਂਡਸ ਹੈ ਮੈਂ ਸਭ ਪਾਉਂਦੀ ਹਾਂ ਕਿਉਂਕਿ ਹਰ ਕਿਸੇ ਦੀ ਯੂ ਨੋ ਕਿਸੇ ਬ੍ਰਾਂਡ ਦੀ ਜੀਨਸ ਅੱਛੀਆਂ ਨੇ ਕਿਸੇ ਬ੍ਰਾਂਡ ਦਾ ਕੋਈ ਚੀਜ਼ ਚੰਗੀ ਹੈ ਸੋ ਸਭ ਕੁਝ ਪਾ ਲੈਂਦੀ ਹਾਂ ਯਾ ਅੱਛਾ ਸੁਣਨ ਦਾ ਗ੍ਰੇਵੀ ਪੂਰੀ ਹੋ ਗਈ ਗ੍ਰੇਵੀ ਰੈਡੀ ਹੈ ਰਾਈਟ ਤੇ ਪਨੀਰ ਵੀ ਮੇਰਾ ਰੈਡੀ ਹੈ ਮੈਨੇ ਕਿਊਬ ਚ ਕੱਟ ਕਰ ਲਏ ਤੁਸੀਂ ਇਸ ਤਰ੍ਹਾਂ ਹੀ ਸੋ ਮਚ ਥੈਂਕ ਯੂ ਹਾਂਜੀ ਮੈਨੂੰ ਵਾਹਿਗੁਰੂ ਵਧੀਆ ਬਣੇ ਹੋਣ ਨਹੀਂ ਵਧੀਆ ਹੀ ਲੱਗ ਰਿਹਾ ਓ ਸਮੈਲ ਇਜ਼ ਅੱਛਾ ਮੈਨੂੰ ਤੁਸੀਂ ਦੱਸੋ ਤੂੰ ਤੁਹਾਡੇ ਨਾਲ ਓਕੇ ਤੁਹਾਡੇ ਨਾਲ ਇਦਾਂ ਹੁੰਦਾ ਸੀ ਕਿ ਜਦੋਂ ਘਰੇ ਪਨੀਰ ਬਣਦਾ ਹੁੰਦਾ ਸੀ ਤੇ ਚੱਕ ਕੇ ਵਿੱਚ ਪਨੀਰ ਖਾ ਲੈਣਾ ਹਾਂ ਬਿਲਕੁਲ ਮੈਂ ਸਟਿਲ ਇਦਾਂ ਕਰਦੀ ਆ ਮੈਂ ਹੁਣ ਥੋੜੀ ਥੋੜੀ ਸ਼ਰਮ ਕੀਤੀ ਆ ਮੈਂ ਨਹੀਂ ਖਾਦਾ ਤਾਂ ਮਸਾਲਾ ਪਾ ਕੇ ਚਾਟ ਮਸਾਲਾ ਨਿੰਬੂ ਪਾ ਕੇ ਨਾ ਪੂਰਾ ਫਲੇਵਰ ਟੇਸਟ ਲੈ ਲੈਂਦੇ ਥੋੜਾ ਜਿਹਾ ਪਨੀਰ ਹੋਰ ਕੱਟ ਦੋ ਹੋਰ ਕੱਟ ਦੋ ਠੀਕ ਹੈ ਅੱਛਾ ਮੈਨੂੰ ਦੱਸੋ ਡਿਸ਼ ਦਾ ਨਾਮ ਕੀ ਸੀ ਪਨੀਰ ਕਸੂਰੀ ਮੇਥੀ ਹੁਣ ਇਹਦੇ ਚ ਕੀ ਪਾਉਣਾ ਰਹਿ ਗਿਆ ਕੀ ਕਸੂਰੀ ਮੇਥੀ ਪਨੀਰ ਪੈ ਗਿਆ ਕਸੂਰੀ ਮੇਥੀ ਜੁੱਤੀ ਕਸੂਰੀ ਵਾਹ ਪੈਰੀ ਨਹੀਂ ਪੂਰੀ ਇਸਕੋ ਹਮ ਐਸੇ ਯੂ ਨੋ ਓਕੇ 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 ਫੁੱਲ ਫੀਲਿੰਗ ਦੇ ਨਾਲ ਕਸੂਰੀ ਮੇਥੀ ਦਾ ਫਲੇਵਰ ਬਹੁਤ ਚੰਗਾ ਹੁੰਦਾ ਤੇ ਮੈਨੂੰ ਬਹੁਤ ਪਸੰਦ ਹੈ ਕਸੂਰੀ ਹੈਲਥ ਵਾਸਤੇ ਵੀ ਬਹੁਤ ਚੰਗਾ ਮੈਂ ਪਰਾਂਠਿਆਂ 'ਚ ਵੀ ਜਦੋਂ ਲਾਈਕ ਆਲੂ ਦਾ ਪਰਾਂਠਾ ਜਾਂ ਕੋਈ ਇੱਦਾਂ ਚੀਜ਼ ਬਣਾਉਂਦੇ ਹਾਂ ਅਸੀਂ ਉਹਦੇ 'ਚ ਵੀ ਅਸੀਂ ਕਸੂਰੀ ਮੇਥੀ ਜ਼ਰੂਰ ਯੂਜ਼ ਕਰਦੇ ਹਾਂ ਤੇ ਤੁਸੀਂ ਡੇਲੀ ਪਰਾਂਠੇ ਪਰੂੰਠੇ ਖਾਂਦੇ ਹੋ ਜਾਂ ਫਿਰ ਕੁਝ ਡਾਈਟ ਕੌਨ ਸੈਲਡ ਖਾਣੀ ਹੈ ਫਰੂਟਸ ਖਾਣੇ ਹੈ ਮੈਂ ਤਾਂ ਸਭ ਕੁਝ ਖਾਂਦੀ ਹਾਂ ਹਾਂਜੀ ਬਿਲਕੁਲ ਮੈਂ ਤੁਹਾਨੂੰ ਇੱਕ ਰਾਜ਼ ਦੱਸਦੀ ਹਾਂ ਆਪਣਾ ਜਦੋਂ ਕੋਈ ਸ਼ੂਟ ਹੁੰਦਾ ਮੇਰਾ ਕੋਈ ਇੰਟਰਵਿਊ ਹੁੰਦੀ ਆ ਤਾਂ ਮੈਂ ਉਦੋਂ ਡਾਈਟ ਤੇ ਹੋ ਜਾਂਦੀ ਹਾਂ ਅਦਰਵਾਈਜ਼ ਮੈਂ ਫੁੱਲ ਔਨ ਉਹਦੇ 'ਤੇ ਰਹਿੰਦੀ ਹਾਂ ਯੂ ਨੋ ਪੂਰੇ ਪਰਾਂਠੇ ਕੀ ਸਭ ਕੁਝ ਖਾਂਦੀ ਹਾਂ ਮੈਂ ਵੈਰੀ ਗੁੱਡ ਵੈਰੀ ਗੁੱਡ
चलो जी साडा पनीर भी रेडी है। रेडी या पनीर इज रेडी। हुन हुन की करांगे असी? ओ शेफ हां इदा करदे हुंदे ना ਮੈਨੂੰ ਪਤਾ ਨਹੀਂ ਕਿਵੇਂ ਉਹਨਾਂ ਨੂੰ ਆਉਂਦੀ ਹੁੰਦੀ ਆ। ਤੁਹਾਨੂੰ ਆਈ ਆ ਰਹੀ ਹੈ ਮੈਨੂੰ? ਅੱਛਾ ਬਿਲਕੁਲ ਮੈਨੂੰ ਤਾਂ ਹੀ ਨਹੀਂ ਹੈ ਜੀ, ਮੈਨੂੰ ਤਾਂ ਕੁਝ ਪਤਾ ਨਹੀਂ ਲੱਗਿਆ। ਤੇ ਥੋੜਾ ਤੂੰ ਕਲੋਜ਼ ਕਰਕੇ ਕਰ। ਮੈਂ ਤੁਹਾਨੂੰ ਦੱਸਾਂ ਬਹੁਤ ਸਵਾਦ ਹੈ, ਬਹੁਤ ਸਵਾਦ ਹੈ। ਆਈ ਨੋ ਆਈ ਨੋ, ਗਰੰਟੀ ਲੈ ਰਹੀ ਹਾਂ ਬਹੁਤ ਸਵਾਦ ਹੈ, ਬਹੁਤ ਸਵਾਦ ਹੋਏਗਾ ਇਹ। ਓਹੋ ਵਾਹਿਗੁਰੂ, ਸ਼ੁਕਰੀਆ ਸਾਡੀ ਲਾਜ ਰੱਖੀ ਹੈ। ਅਸੀਂ ਹੁਣ ਪਲੇਟਿੰਗ ਕਰੀਏ, ਪਲੇਟਿੰਗ ਕਰੀਏ। ਤੇ ਫਰੈਂਡਸ, ਮੇਰੇ ਕਿਚਨ ਦੀ ਕਲੀਨਿੰਗ ਟਿਪ ਤਾਂ ਇਹੀ ਹੈ ਕਿ ਕਿਚਨ ਦੇ ਅੰਦਰ ਨਾ ਐਕਸਪਰਟ ਡਿਸ਼ਵਾਸ਼ ਬਾਰ ਹੋਣਾ ਬਹੁਤ ਹੀ ਜ਼ਰੂਰੀ ਹੈ। ਤੇ ਫਰੈਂਡਸ, ਤੁਹਾਡੇ ਕੋਲ ਵੀ ਕੋਈ ਹੈ ਜੇ ਯੂਨੀਕ ਜਿਹਾ ਆਈਡੀਆ ਨਾ, ਤਾਂ ਤੁਸੀਂ ਸਾਨੂੰ ਭੇਜੋ, ਤੁਹਾਨੂੰ ਮਿਲੇਗਾ ਗਿਫਟ ਹੈਂਪਰ ਤੁਹਾਡੇ ਕਿਚਨ ਟਿਪ ਦੇ ਲਈ। ਤੁਸੀਂ ਆਪਣੀ ਕਿਚਨ ਦੀ ਕਲੀਨਿੰਗ ਟਿਪ ਦਾ ਯੂਨੀਕ ਆਈਡੀਆ ਸਾਨੂੰ ਇਸ ਈਮੇਲ ਆਈਡੀ ਰਾਹੀਂ ਭੇਜ ਸਕਦੇ ਹੋ। ਈਮੇਲ ਆਈਡੀ ਹੈ shaukinichef@gmail.com। ਤੇ ਤੁਸੀਂ ਸਾਨੂੰ ਆਪਣੀ ਪੂਰੀ ਡਿਟੇਲਸ ਦੇ ਨਾਲ ਇਸ ਨੰਬਰ 'ਤੇ ਵੀ ਭੇਜ ਸਕਦੇ ਹੋ। ਨੰਬਰ ਹੈ 09870557111। ਤੇ ਜਿੱਤੋ ਫਿਰ ਐਕਸਪਰਟ ਡਿਸ਼ਵਾਸ਼ ਬਾਰ ਵੱਲੋਂ ਐਕਸਾਈਟਿੰਗ ਗਿਫਟ ਹੈਂਪਰ। ਸਾਨੂੰ ਰਹੇਗਾ ਤੁਹਾਡੇ ਫੀਡਬੈਕ ਦਾ ਇੰਤਜ਼ਾਰ। ਹਾਂਜੀ, ਮੇਰੀ ਡਿਸ਼ ਹੋ ਗਈ ਹੈ ਤਿਆਰ, ਪਨੀਰ ਕਸੂਰੀ ਮੈਥੀ। ਮੈਨੂੰ ਤਾਂ ਬਹੁਤ ਅੱਛੀ ਖੁਸ਼ਬੂ ਆ ਰਹੀ ਹੈ, ਤੁਹਾਨੂੰ ਆ ਰਹੀ ਹੈ? ਨਹੀਂ ਆ ਰਹੀ? ਆਲਰਾਈਟ, ਵੇਟ, ਮੈਨੂੰ ਖਾ ਕੇ ਦੱਸਣਾ ਪਊਗਾ ਨਾ ਤੁਹਾਨੂੰ ਕਿ ਕਿਵੇਂ ਦੀ ਡਿਸ਼ ਜਿਹੜੀ ਹੈ ਤਿਆਰ ਹੋਈ ਹੈ ਇਹਦੇ ਲਈ। ਪਰਮ ਪਰਮ, ਤੁਸੀਂ ਆ ਗਏ ਜੀ। ਓਕੇ ਜੀ, ਮੈਂ ਆ ਗਈ ਆ ਗਈ ਆ ਗਈ। ਹੁਣ ਤੁਸੀਂ ਟੇਸਟ ਕਰਕੇ ਦੱਸਣਾ ਹੈ ਸਭ ਨੂੰ, ਤੁਸੀਂ ਦੱਸ ਪਾਓਗੇ ਕਿ ਕਿਵੇਂ ਦੀ ਲੱਗੀ ਹੈ। ਸੁਨੰਦਾ, ਕੀ ਬਣਾਤਾ ਤੁਸੀਂ? ਵਾਓ, ਮਤਲਬ ਕਾਜੂ ਕਿਸ਼ਮਿਸ਼ ਮਲਾ ਕਰੀਮ ਉਹਦੇ ਉੱਤੇ, ਵਾਓ। ਮੈਂ ਕਿਹਾ ਪਤਾ ਨਹੀਂ ਕਿਹੜੇ ਵਾਲਾ ਕੀ ਹੈ, ਮੈਂ ਕੀ ਬਣਾਇਆ ਦੇਖਣ ਨੂੰ ਸਵਾਦ ਲੱਗ ਰਿਹਾ ਤੇ ਖਾਣ 'ਚ ਵੀ ਉਨਾ ਹੀ ਟੇਸਟੀ ਹੈ, ਆਈ ਐਮ ਵੈਰੀ ਸ਼ੋਰ। ਤੁਸੀਂ ਮੈਨੂੰ ਬਿਲਕੁਲ ਓਨੈਸਟ ਰਿਵਿਊਜ਼ ਦਿਓ ਤਾਂ ਮੈਨੂੰ ਬਹੁਤ ਚੰਗਾ ਲੱਗੂਗਾ। ਠੀਕ ਹੈ, ਕੋਈ ਇਹਦੇ 'ਚ ਉਹ ਨਹੀਂ ਹੈਗਾ ਕਿ ਤੁਹਾਨੂੰ ਚੰਗਾ ਹੀ ਬੋਲਣਾ ਪੈਣਾ। ਸੋ ਸਭ ਤੋਂ ਵੱਡੀ ਗੱਲ ਤਾਂ ਖੁਸ਼ਬੂ, ਔਸਮ ਖੁਸ਼ਬੂ, ਹਾਂ, ਮੈਨੂੰ ਖੁਦ ਆਪਣੀ ਵੀ ਟਰਾਈ ਕਰਨੀ ਚਾਹੀਦੀ ਹੈ, ਖੁਦ ਹੀ ਨੇ ਬਣਾਇਆ। ਨਮਕ ਥੋੜਾ ਜਿਹਾ ਜ਼ਿਆਦਾ ਹੋ ਗਿਆ, ਬਟ ਜ਼ਿਆਦਾ ਮੇਰੇ ਲਈ ਬਿਲਕੁਲ ਪਰਫੈਕਟ ਹੈ, ਪਰਫੈਕਟ ਆ, ਪਰ ਬਹੁਤ ਸਵਾਦ ਆ। ਬਲੀਵ ਮੀ, ਸੱਚੀ ਬਹੁਤ ਸਵਾਦ ਆ, ਤੁਸੀਂ ਵੀ ਟਰਾਈ ਕਰੋਗੇ, ਤੁਹਾਨੂੰ ਆਪੇ ਜਿਹੜੇ ਫਲੇਵਰ ਜਿਹੜੇ ਵਿੱਚ ਆਪਾਂ ਯੂਜ਼ ਕੀਤੇ ਆ ਤੁਹਾਨੂੰ ਪਤਾ ਲੱਗੇਗਾ ਕਿ ਕਿੰਨਾ ਸਵਾਦ ਆ ਰਿਹਾ। ਨਹੀਂ, ਵੈਰੀ ਗੁੱਡ ਸੁਨੰਦਾ। ਐਕਚੁਅਲੀ 'ਚ ਇਹਦੇ ਅੰਦਰ ਨਾ ਜੇ ਕਸੂਰੀ ਦਾ ਜੋ ਫਲੇਵਰ ਹੈ, ਜਿਹਦੀ ਸਪੈਸ਼ਲਿਟੀ ਹੈ, ਓਫੋ, ਮਤਲਬ ਵਾਓ ਯਾਰ, ਕਿਆ ਫਲੇਵਰ ਪਾਇਆ ਤੁਸੀਂ, ਮੈਂ ਘਰ 'ਚ ਜ਼ਰੂਰ ਟਰਾਈ ਕਰਾਂਗੀ। ਥੈਂਕ ਯੂ। ਓਕੇ ਸੁਨੰਦਾ, ਅਤੇ ਬਹੁਤ ਬਹੁਤ ਥੈਂਕ ਯੂ ਤੁਹਾਡਾ, ਮਤਲਬ ਅਸੀਂ ਤੁਹਾਨੂੰ ਸਰਪ੍ਰਾਈਜ਼ ਦਿੱਤਾ ਅਤੇ ਤੁਸੀਂ ਇਹ ਡਿਸ਼ ਬਣਾ ਕੇ ਸਾਨੂੰ ਸਰਪ੍ਰਾਈਜ਼ ਕੀਤਾ। ਵੈਰੀ ਗੁੱਡ, ਅਤੇ MH1 ਟੀਮ ਵੱਲੋਂ ਅਤੇ MH1 ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਥੈਂਕ ਯੂ, ਤੁਸੀਂ ਇੰਨੀ ਸੋਹਣੀ ਡਿਸ਼ ਸਾਡੇ ਲਈ ਬਣਾਈ। ਮੈਂ ਤੁਹਾਨੂੰ ਇੱਕ ਛੋਟੀ ਚੀਜ਼ ਦੱਸਾਂ ਜੀ, ਜਦੋਂ ਮੈਂ ਹਲੇ ਗਾਉਣਾ ਨਹੀਂ ਸ਼ੁਰੂ ਕੀਤਾ ਸੀ ਤਾਂ ਮੈਂ MH1 ਦੇ ਬਹੁਤ ਗਾਣੇ ਸੁਣਦੀ ਹੁੰਦੀ ਸੀ, ਮਤਲਬ ਸਾਡੀ ਸਾਰੀ ਫੈਮਿਲੀ ਗਾਣੇ ਸੁਣਦੀ ਹੁੰਦੀ ਸੀ। ਔਰ ਮੇਰੇ ਲਈ, ਮੈਨੂੰ ਪਤਾ ਮੇਰੇ ਮੰਮਾ ਪਾਪਾ ਬਹੁਤ ਖੁਸ਼ ਹੋਣਗੇ ਕਿ ਕਿਉਂਕਿ ਜਦੋਂ ਵੀ ਕਿਸੇ ਦਾ ਵੀ ਜਦੋਂ ਬੱਚਾ ਕੋਈ ਤਰੱਕੀ ਕਰਦਾ ਜਾਂ ਕੋਈ ਅਚੀਵਮੈਂਟ ਲੈਂਦਾ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਮੇਰੇ ਮੰਮਾ ਪਾਪਾ ਨੂੰ ਬਹੁਤ ਖੁਸ਼ੀ ਹੋਊਗੀ ਕਿ ਮੈਂ ਇਸ ਚੈਨਲ 'ਤੇ ਆ ਕੇ ਇੱਕ ਡਿਸ਼ ਬਣਾਈ ਆ। ਉਹਨਾਂ ਨੇ ਇਹ ਵੀ ਬਹੁਤ ਖੁਸ਼ੀ ਹੋਊਗੀ ਕਿ ਮੈਂ ਕੋਈ ਡਿਸ਼ ਬਣਾਈ ਆ। ਪੂਰੀ ਟੀਮ ਨੇ ਜਿਹੜਾ ਤੁਸੀਂ ਮੈਨੂੰ ਸਰਪ੍ਰਾਈਜ਼ ਦਿੱਤਾ ਹੈ, ਥੈਂਕ ਯੂ ਵੈਰੀ ਮੱਚ, ਸਤਿ ਸ਼੍ਰੀ ਅਕਾਲ, ਥੈਂਕ ਯੂ ਸੋ ਮੱਚ, ਥੈਂਕ ਯੂ ਸੋ ਮੱਚ ਨੰਦਾ, ਥੈਂਕ ਯੂ ਸੋ ਮੱਚ, ਤੁਸੀਂ ਸਰਪ੍ਰਾਈਜ਼ ਸਾਨੂੰ ਦਿੱਤਾ ਔਰ ਅਸੀਂ ਵੀ ਤੁਹਾਨੂੰ ਸਰਪ੍ਰਾਈਜ਼ ਦਿੱਤਾ ਅਤੇ ਸਾਡੇ ਇਸ ਨਵੇਂ ਸ਼ੋਅ ਸ਼ੌਕੀਨੀ ਸ਼ੈਫ ਦੇ ਅੰਦਰ ਤੁਸੀਂ ਹਿੱਸਾ ਬਣੇ, ਇੱਕ ਕਿਊਟ ਜਿਹੀ ਸਰਪ੍ਰਾਈਜ਼ ਲਈ, ਥੈਂਕ ਯੂ ਸੋ ਮੱਚ, ਥੈਂਕ ਯੂ ਸੋ ਮੱਚ ਨੰਦਾ। ਅਤੇ ਫਰੈਂਡਸ, ਇਹ ਸੀ ਸਾਡਾ ਸ਼ੋਅ ਸ਼ੌਕੀਨੀ ਸ਼ੈਫ, ਪ੍ਰੈਜੈਂਟਡ ਬਾਈ ਐਕਸਪਰਟ ਡਿਸ਼ਵਾਸ਼ ਬਾਰ, ਜਲੇ ਮਸਾਲੇ ਅਤੇ ਹਲਦੀ ਦੇ ਦਾਗ ਦਾ ਸਪੈਸ਼ਲਿਸਟ। ਅਤੇ ਤੁਹਾਨੂੰ ਸਾਡਾ ਐਪੀਸੋਡ ਕਿਵੇਂ ਜਿਹਾ ਲੱਗਿਆ, ਤੁਸੀਂ ਆਪਣੇ ਸੁਝਾਅ ਅਤੇ ਫੀਡਬੈਕ ਸਾਨੂੰ ਜ਼ਰੂਰ ਭੇਜਿਓ, ਸਾਨੂੰ ਇੰਤਜ਼ਾਰ ਰਹੇਗਾ ਤੁਹਾਡੇ ਫੀਡਬੈਕਸ ਦਾ। ਅਤੇ ਤੁਸੀਂ ਵੀ ਸਾਡਾ ਕੰਟੈਸਟ ਜਾਣਦੇ ਹੋ, ਤੁਸੀਂ ਆਪਣੀ ਕਿਚਨ ਦੀ ਕਲੀਨਿੰਗ ਟਿਪ ਜੋ ਹੈ ਉਹ ਸਾਨੂੰ ਭੇਜੋ ਅਤੇ ਤੁਹਾਨੂੰ ਐਕਸਪਰਟ ਡਿਸ਼ਵਾਸ਼ ਬਾਰ ਵੱਲੋਂ ਮਿਲੇਗਾ ਇੱਕ ਗਿਫਟ ਹੈਂਪਰ। ਅਤੇ ਹੁਣ ਫਰੈਂਡਸ, ਮੈਨੂੰ ਦਿਓ ਇਜਾਜ਼ਤ, ਸ਼ੌਕੀਨੀ ਸ਼ੈਫ ਦੇ ਵਿੱਚ ਫਿਲਹਾਲ ਦੇ ਲੈਣਾ ਹੀ ਸ਼ੌਕੀਨੀ ਸ਼ੈਫ, ਪ੍ਰੈਜੈਂਟਡ ਬਾਈ ਐਕਸਪਰਟ ਡਿਸ਼ਵਾਸ਼ ਬਾਰ, ਜਲੇ ਮਸਾਲੇ ਅਤੇ ਹਲਦੀ ਦੇ ਦਾਗ ਦਾ ਸਪੈਸ਼ਲਿਸਟ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।